ਵੈਸੇ ਝਾੜੂ ਪਿੱਛੇ ਬੰਨਿਆ ਮੈਨੂੰ ਭੁਲੇਖਾ ਜਿਹਾ ਲੱਗਿਆ ਮੈਂ ਕਿਹਾ ਆਮ ਆਦਮੀ ਪਾਰਟੀ ਤੋਂ ਫੇਰਨਾ ਹੁਣ ਫੇਰਨਾ ਪਊ ਆਪਾਂ ਨੂੰ ਝਾੜੂ ਨਾਲ ਹੀ ਚੱਕ ਲਿਆ ਜੀ ਆ ਸੋ ਪੱਕੇ ਫੇਰਦਾ ਦੇਖੋ ਜੀ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਭ੍ਰਿਸ਼ਟਾਚਾਰ ਰੁਕਣਾ ਚਾਹੀਦਾ ਅੱਛਾ ਜਿਹੜੀ ਵਿੱਦਿਆ ਵਿੱਦਿਆ ਮੁਫਤ ਹੋਣੀ ਚਾਹੀਦੀ ਆ ਇਲਾਜ ਹੁਣ ਸਾਡੇ ਬੁੱਢਿਆਂ ਨੇ ਇੰਨੇ ਮਹਿੰਗੇ ਇਲਾਜ ਨੇ ਇਲਾਜ ਤੋੜੇ ਵੀ ਅਸੀਂ ਬਹੁਤ ਔਖੇ ਹੁੰਦੇ ਹਾਂ ਚੌਧਰੀ ਦਾ ਕਹਿੰਦਾ ਮੈਂ ਬਿੱਲ ਮਾਫ਼ ਕਰ ਦੇਈ ਉਹ ਵੀਰੇ ਕੁਛ ਨਹੀਂ ਮਾਫ਼ ਕੀਤਾ ਉਹਨੇ ਸਮਝੀਆਂ ਇਹ ਤਾਂ ਸਿਰਫ ਫਰੋਡ ਆ ਚੰਨੀ ਦਾ ਕਹਿੰਦਾ ਜੀ ਮੈਂ ਘਲਾੜ ਵੀ ਚਲਾਇਆ ਮੈਂ ਆਹ ਵੀ ਚਲਾਇਆ ਮੈਂ ਉਹ ਵੀ ਚਲਾਇਆ ਮੁੱਖ ਮੰਤਰੀ ਦਾ ਕੰਮ ਕਿਤੇ ਰਿਕਸ਼ਾ ਚਲਾਉਣਾ ਹੁੰਦਾ ਕੀ ਲੱਗਦਾ ਭਾਜੀ ਵੀ ਮਤਲਬ ਦਲਵੀਰ ਕੋਲ ਦੀ ਪਹਿਲਾਂ ਵੀ ਮੌਜੂਦਾ ਐਮ ਐਲ ਏ ਰਿਹਾ ਤੇ ਕੋਈ ਕੀਤਾ ਉਹਨਾਂ ਨੇ ਕੁਛ ਖਾਸ ਨਹੀਂ ਲੱਗਾ ਯਾਰ ਕੁਛ ਖਾਸ ਨਹੀਂ ਕੰਮ ਕਰ ਰਿਹਾ ਮੇਰੇ ਹੁਣ ਉਮੀਦ ਕਿਹਦੇ ਕੋਲੋਂ ਝਾੜੂ ਕੋਲੋਂ ਜੀ ਜੀ ਕਿਸੇ ਨੂੰ ਮਿਲਦਾ ਜੇ ਕਿਸੇ ਨੂੰ ਮਿਲਦਾ ਨਹੀਂ ਜਿਹਦੇ ਵਿੱਚੋਂ ਕੱਟੀ ਜਾਂਦੇ ਨੇ ਜਿਹੜਾ ਨਰੇਗਾ ਦਾ ਕੰਮ ਉਹ ਵੀ ਸਾਡੇ ਵਰਗਿਆਂ ਦਾ ਬੰਦ ਕਰਕੇ ਹੈਗਾ ਮੋਦੀ ਨੇ ਤਾਂ ਦੁਨੀਆ ਦੀ ਬਸ ਕਰਾਤੀ ਹਾਂ ਬਸ ਇਹਦੀ ਗੱਲ ਹੋਈ ਦੀ ਕਹਿਣੀ ਆ ਚੰਨੀ ਨੇ ਮਸਲਾ ਕੀ ਹੱਲ ਕਰਿਆ ਤੀ ਉੱਤੇ ਇੱਥੇ ਰੈਲੀ ਕਰੀ ਤੀ ਜਿਹੜੇ ਮੁੰਡੇ ਪੜ੍ਹੇ ਲਿਖੇ ਤੇ ਉਹ ਕਹਿੰਦੇ ਸਾਡੇ ਕਾਗਜ਼ ਪੱਤਰ ਦੇਖੋ ਜੀ ਸਾਡੇ ਕਾਗਜ਼ ਪੱਤਰਾਂ 'ਚ ਕੋਈ ਗਲਤੀ ਹੋਵੇ ਸਾਨੂੰ ਜੋ ਮਰਜ਼ੀ ਕਰਿਓ ਵੀ ਵਾਅਦੇ ਕਰੇ ਤੇ ਚੰਨੀ ਨੇ ਉਹ ਵਿਚਾਰੇ ਦੀਆਂ ਗੱਡੀਆਂ ਭਰੀਆਂ ਉੱਥੇ ਲੱਡਾ ਕੋਠੀ ਲਿਆ ਕੇ ਠੋਕ ਦੂਜੇ ਕੀ ਬੋਲੇ ਮਾਰਦੇ ਨੇ ਦੁੱਧ ਦਾ ਲੜਾ ਉਹਨਾਂ 'ਚ ਪੈਸੇ ਤਾਂ ਨਹੀਂ ਹੁੰਦਾ ਫਿਰ ਦਾਰੂ ਕਿਹੜੀ ਗੱਲ ਆ ਦਾਰੂ ਤਾਂ ਸਾਰੀ ਪੀਂਦੇ ਨੇ ਮੁਸ਼ਕਲ ਹੀ ਨਹੀਂ ਜੀ ਸਾਨੂੰ ਆਟਾ ਦਾਲ ਦੇ ਕੇ ਸਕੀਮਾਂ ਆ ਸਾਲ ਭਰ ਕੁਛ ਪੁੱਛਦਾ ਨਹੀਂ ਕਿਸਦਾ ਨਹੀਂ ਬਾਕੀ ਨਾਲੀਆਂ ਗਲੀਆਂ ਨੇ ਆਹੀ ਕੁਛ ਹੈ ਜੀ ਸਾਡੇ ਨਾਲ ਤਾਂ ਆਹੀ ਹੁੰਦਾ ਕੋਈ ਬਦਲਾਅ ਨਹੀਂ ਹੋਇਆ ਕੋਈ ਹਾਲਾਤ ਨਹੀਂ ਬਦਲੇ ਕਿਸੇ ਗਰੀਬਾਂ ਦੀ ਮਦਦ ਨਹੀਂ ਹੋਈ ਠੀਕ ਹੈ ਇਹਨਾਂ ਨੇ ਪੈਨਸ਼ਨਾਂ ਵੀ ਬੰਦ ਕਰਾ ਦਿੱਤੀਆਂ ਸਾਰਾ ਕੁਝ ਬੰਦ ਕਰਾ ਤਾ ਜਿਹੜੇ ਪਿੰਡਾਂ ਦੇ ਵਿੱਚ ਸੌਦਾ ਕੇਂਦਰ ਦੇ ਉਹ ਵੀ ਬੰਦ ਕਰਾ ਤੇ ਲੋਕਾਂ ਤੱਕ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਜੀ ਇਹਨਾਂ ਨੇ ਆਪਦੇ ਢਿੱਡ ਭਰਨੇ ਨੇ ਠੀਕ ਹੈ ਨਾ ਜੀ ਇਹ ਤਾਂ ਬਸ ਆਹ 15-20 ਦਿਨ ਹੁੰਦਾ ਵੀ ਚਲੋ ਜੀ ਲੋਕਾਂ ਦੇ ਪੈਰੀ ਹੱਥ ਲਾਉਂਦੇ ਆ ਜਾ ਕੇ ਉਹਨਾਂ ਨੂੰ ਮਿਲਦੇ ਆ ਜਾ ਕੇ ਉਸ ਤੋਂ ਬਾਅਦ ਕੋਈ ਨਹੀਂ ਜੀ ਪੁੱਛਦਾ ਸਿਲੰਡਰ ਦੇ ਤੇ ਨਹੀਂ ਹੈਗੀਆਂ ਕਿਉਂਕਿ ਇਸ ਦਾ ਜਨਰਲ ਕਾਸਟ ਨਾਲ ਸੰਬੰਧਿਤ ਆ ਸਾਨੂੰ ਤਾਂ ਉਹ ਵੀ ਨਹੀਂ ਹੈ ਕਿ ਨਹੀਂ ਸਾਨੂੰ ਤਾਂ ਕੁਝ ਨਹੀਂ ਇਸ ਤਰ੍ਹਾਂ ਦਾ ਪ੍ਰਾਈਵੇਟ ਕੰਮ ਕਰਦੇ ਆ ਖਾਂਦੇ ਆ ਕਿਹਨੇ ਦੇਖੋ ਮੇਰੇ ਘਰ ਵਾਲਾ ਮਰਿਆ ਹੋਇਆ ਕਿਸੇ ਨੇ ਕੋਈ ਐ ਮਦਦ ਨਹੀਂ ਦਿੱਤੀ ਹੈਗੀ ਜਿਹੜੀਆਂ ਪਰਸਨਾਂ ਲੱਗੀਆਂ ਸੀ ਉਹ ਵੀ ਟੁੱਟ ਗਈਆਂ ਮੇਰੀਆਂ ਦੋ ਕੁੜੀਆਂ ਨੇ ਇੱਕ ਮੇਰੇ ਮੁੰਡਾ ਸੀ ਉਹ ਵੀ ਪੂਰਾ ਹੋ ਗਿਆ ਘਰ ਵਾਲਾ ਮੇਰੇ ਮਰਿਆ ਹੋਇਆ ਕਿਸੇ ਨੇ ਕੋਈ ਸੁਣਾਈ ਨਹੀਂ ਕੀਤੀ ਹੈਗੀ ਵੀਰਵਾਦ ਨੂੰ ਤਾਂ ਐ ਨਹੀਂ ਪਤਾ ਲੱਗਦਾ ਵੀ ਬੋਲਣਾ ਕੀ ਆ ਉਹ ਖਾਲਾਂ ਦਾ ਵੱਧ ਆਰਡਰ ਸ਼ਾਰਟ ਹੋ ਜਾਂਦਾ ਕੰਮ ਉਹਨੂੰ ਐ ਨਹੀਂ ਪਤਾ ਲੱਗਦਾ ਸਪੀਚ ਤੇ ਕਰਨਾ ਕੀ ਆ ਉਹ ਤਾਂ ਮੈਕ ਬੰਦ ਕਰਨਾ ਭੁੱਲ ਜਾਂਦਾ ਗੋਲਡੀ ਵੀ ਕੰਮ ਕਰਕੇ ਗਏ ਨੇ ਵਧੀਆ ਲੋਕੀ ਯਾਰ ਕੀ ਹੈ ਬਦਲਾਵ ਚਾਹੁੰਦੇ ਨੇ ਯਾਰ ਕੀ ਉੱਤੇ ਬਸ ਬਦਲਾਵ ਚਾਹੁੰਦੇ ਨੇ ਬਦਲਾਵ ਚਾਹੁੰਦੇ ਨੇ ਲੋਕੀ ਕਹਿੰਦੇ ਨੇ ਬਦਲ ਜਵੇ ਨਵੀਂ ਪਾਰਟੀ ਚੱਜ ਕਰ ਉਹ ਭਗਵਾਨ ਦੀ ਹਵਾ ਵੱਧ ਹੈ ਭਗਵਾਨ ਤਾਂ ਦੀ ਕਿਉਂ ਦਲਵੀਰ ਕੋਲਡੀ ਮੌਜੂਦਾ ਐਮ ਐਲ ਏ ਰਿਹਾ ਉਹਨੇ ਕੰਮ ਨਹੀਂ ਕਰਾਏ ਜੀ ਤਾਂ ਨਹੀਂ ਕਰਾਏ ਤਾਂ ਨਹੀਂ ਹਵਾ ਆਈ ਤਾਂ ਇਹਨਾਂ ਨੇ ਨਾਲ ਕੀਤਾ ਨਹੀਂ ਕੁਛ ਵੀ ਨਹੀਂ ਕਾਂਗਰਸ ਨੇ ਕੀਤਾ ਜੀ ਨਾ ਅਕਾਲੀਆਂ ਨੇ ਕੀਤਾ ਜੀ ਇਸ ਕਰਕੇ ਝਾੜੂ ਨੂੰ ਵੋਟ ਪਾਵਾਂਗੇ ਜੀ ਨਾਲ ਸੜਕਾਂ ਕੁਛ ਨਹੀਂ ਚਾਹੀਦਾ ਦੇਖੋ ਮੁਗਲੀ ਚ ਗੱਲ ਆ ਗਈ ਦੇਖੋ ਨਾਲੇ ਸੜਕਾਂ ਤੇ ਕਿੰਨਾ ਕੀ ਖਰਚਾ ਆ ਜਾਂਦਾ ਇਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਮੁਸ਼ਕਲਾਂ ਹੀ ਮੁਸ਼ਕਲਾਂ ਹਮਾ ਜਵਾਕ ਪਾਲ ਨੇ ਔਖੇ ਪਏ ਨੇਗੇ ਸਾਡੀ ਤਾਂ ਕੋਈ ਸੁਣਦਾ ਹੀ ਹੈ ਨਹੀਂ ਇਹਨਾਂ ਨੇ 70 ਸਾਲਾਂ ਚ ਕੀਤਾ ਕੀ ਹੈ 5 ਸਾਲ ਇਹਨਾਂ ਨੂੰ ਵੀ ਵੇਖ ਲਓ ਜੇ ਨਹੀਂ ਕਰੂ 5 ਸਾਲ ਨੂੰ ਫੇਰ ਲਿਆਵਾਂਗੇ ਮੈਂ ਤੁਹਾਨੂੰ ਦੇਖਿਆ ਮੈਂ ਅਕਾਲੀ ਦਲ ਤੋਂ ਪ੍ਰਭਾਵਿਤ ਹੋ ਗਿਆ ਜੀ ਦੇਖੋ ਤੁਸੀਂ ਝੰਡਾ ਅਕਾਲੀ ਦਲ ਦਾ ਲਾਇਆ ਗੱਲ ਤੁਸੀਂ ਕਾਂਗਰਸ ਦੀ ਕਰਦੇ ਸਾਨੂੰ ਪੈਸੇ ਮਿਲਦੇ ਨੇਗੇ ਕੱਲ ਨੂੰ ਦੇਵਾਂਗੇ ਪਰਸੋਂ ਦੇਵਾਂਗੇ ਵੀਰੇ ਬਦਲਾਅ ਜ਼ਰੂਰੀ ਆ ਵੀ ਚੱਲ ਭਗਵੰਤ ਮਾਨ ਨੂੰ ਮੌਕਾ ਦੇਣਾ ਚਾਹੀਦਾ ਵੀ ਕੇਜਰੀਵਾਲ ਦੀ ਸਰਕਾਰ ਆ ਜੇ ਕੋਈ ਬਦਲਾਅ ਹੋ ਸਕੇ ਕਿਉਂ ਪਹਿਲਾਂ ਬਾਕੀ ਸਭ ਨੂੰ ਮੌਕਾ ਦਿੱਤਾ ਜਾ ਚੁੱਕਿਆ ਹੈਗਾ ਵੀ ਚੱਲ ਕੇਜਰੀਵਾਲ ਨੂੰ ਮੌਕਾ ਦੇਣਾ ਚਾਹੀਦਾ ਹੈਗਾ ਐਮ ਜੀ ਸਾਹਿਬ ਨੂੰ ਆਪਣੇ ਗੋਲਡੀ ਨੂੰ ਕਈ ਵਾਰੀ ਕਹਿਤਾ ਸਰ ਇਹ 'ਚ ਪਵਾ ਦਿਓ ਇਹ 'ਚ ਪਵਾ ਦਿਓ ਕਹਿੰਦੇ ਦਿੱਤਾ ਹੋਇਆ 45 ਕਰੋੜ ਦਾ ਠੇਕਾ ਕਹਿੰਦੇ ਉਹ ਪਾ ਕੇ ਜਾਣਗੇ ਜੀ ਤੇ ਬਾਈ ਫਿਰ ਕੀ ਲੱਗਦਾ ਕਿਹੜਾ ਲੀਡਰ ਹੁਣ ਪਾ ਕੇ ਜਾਊਗਾ ਜੀ ਨੂੰ ਇਹਦਾ ਹੁਣ ਝਾੜੂ ਵਾਲੇ ਤੋਂ ਪਵਾਵਾਂਗੇ ਹੋਰ ਕੀ ਕਰੀਏ 5 ਸਾਲ ਕਰ ਲਈ ਉਹਨੇ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਬਣਦੀ ਹੈ ਉਹੀ ਗਲੀਆਂ ਨਾਲੀਆਂ ਦੁਬਾਰੋਂ ਪੱਟ ਕੇ ਫੇਰ ਬਣਦੀਆਂ ਨੇ ਇਹ ਗੱਲ ਇਹ ਹੈ ਨਾ ਵੀ ਹੁਣ ਆਪਾਂ ਨੂੰ 70 ਸਾਲ ਹੋ ਗਏ ਦੇਖਦੇ ਹਾਂ ਕਾਂਗਰਸ ਤੇ ਅਕਾਲੀਆਂ ਨੂੰ ਹੁਣ ਇੱਕ ਮੌਕਾ ਤਾਂ ਆਪਾਂ ਨੂੰ ਦੇਣਾ ਹੀ ਚਾਹੀਦਾ ਇਹਨਾਂ ਨੂੰ ਬਣਦਾ ਵੀ ਇੱਕ ਮੌਕਾ ਸਾਨੂੰ ਲੱਗਦਾ ਭਗਵੰਤ ਮਾਨ ਆਊਗਾ ਪੱਕਾ ਐਨ ਆਊਗਾ ਕਹਿ ਗਿਆ ਪੰਜਾਬ ਦੇ ਵਿੱਚ ਐਨ CM ਸਾਹਿਬ ਬਣਾਵਾਂਗੇ ਇਹਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਧੂਰੀ ਪਹੁੰਚ ਚੁੱਕੇ ਹਾਂ ਧੂਰੀ ਦੇ ਲੋਕਾਂ ਕੋਲੋਂ ਜਾਣਾਂਗੇ ਕਿ ਧੂਰੀ ਦੇ ਵਿੱਚ ਸਿਆਸਤ ਜਿਹੜੀ ਆ ਉਹ ਕਿੱਧਰ ਨੂੰ ਜਾ ਰਹੀ ਆ ਸਿਆਸੀ ਸਮੀਕਰਨ ਜਿਹੜੇ ਆ ਉਹ ਲਗਾਤਾਰ ਬਦਲਦੇ ਨਜ਼ਰ ਵੀ ਆ ਰਹੇ ਨੇ ਜੇ ਗੱਲ ਕਰ ਲਈਏ ਪਹਿਲਾਂ ਸੰਗਰੂਰ ਤੋਂ ਭਗਵੰਤ ਮਾਨ ਲੜੇ ਅਤੇ ਹੁਣ ਇਸ ਟਾਈਮ ਧੂਰੀ ਤੋਂ ਭਗਵੰਤ ਮਾਨ ਨੂੰ ਜਿਹੜੀ ਸੀਟ ਮਿਲੀ ਹੋਈ ਆ ਪੰਜਾਬ ਦਾ
सीएम चेहरा भी ऐलान दिते गए ने। तो दूसरे पास दलवीर गोल्डी भी जड़े कांग्रेस तो काफ़ी सरगर्म ने, मौजूदा एम एल ए रहे हैं। हुण देखण वाला हो गया कि धूरी के लोग जड़े किस लीडर नूं पसंद करते हैं, आम आदमी पार्टी नूं जां फिर कांग्रेस नूं पसंद करते हैं। तो एक बड़ा जिहड़ा कह सकदे कॉम्पीटिशन भगवंत मान के सामने भी आ, बेशक वह संगरूर तो जितते हुए हैं पर दलवीर गोल्डी का भी इत्थे चंगा होल्ड आ धूरी दे। सो इत्थे दे लोगों ही जाण के पुछदे आ कि लोग जिहड़े आ उह किस लीडर नूं पसंद कर रहे ते 20 तरीक नूं किस लीडर का जिहड़ा आ उह चोण निशान दबूगे ते किस लीडर नूं जिहड़ा आ सेवा करन दा मौका दूगे। तो असी इत्थे धूरी के लोगों नाल गलबात करांगे। इस टाइम शहर के खड़े हुए हैं, एक चौंक के खड़े हुए हैं। आप इत्थे दे लोगों नूं आपां मिलदे हां, उन्हां नाल गलबात करदे हां कि धूरी के सियासी समीकरण जिहड़े आ उह की कहिंदे ने। इत्थे वीर जुड़े हुए साडे नाल, की हाल है भाई जी? ठीक है जी, वधिया जी, बहुत वधिया। ठीक है भाई जी, हां जी, जमा वधिया। की लगदा जी, असी वैसे चंडीगढ़ तो आए हां, कहिंदे धूरी के भगवंत मान दलवीर गोल्डी का फसवां मुकाबला है जी, की लगदा जी? दोनों का, उन्हां दा ही है जी मुकाबला, दोनों का ही है जी, गोल्डी के भगवंत मान जी का ही है जी। ਤੁਹਾਨੂੰ ਕੀ ਲੱਗਦਾ ਭਾਜੀ ਵੀ ਮਤਲਬ ਦਲਵੀਰ ਗੋਲਡੀ ਪਹਿਲਾਂ ਵੀ ਮੌਜੂਦਾ ਐਮ ਐਲ ਏ ਰਹੇ ਆ ਤੇ ਕੋਈ ਕੀਤਾ ਉਹਨਾਂ ਨੇ? ਕੁਛ ਖਾਸ ਨਹੀਂ ਲੱਗਾ ਯਾਰ, ਕੁਛ ਖਾਸ ਨਹੀਂ ਕੰਮ ਕਰਿਆ ਹੈਗਾ ਮੇਰੇ। ਹੁਣ ਉਮੀਦ ਕਿਹਦੇ ਕੋਲ ਆ? ਝਾੜੂ ਕੋਲੋਂ ਜੀ। ਹਾਂਜੀ, ਝਾੜੂ ਪੱਕੀ ਗੱਲ ਜੀ? ਹਾਂਜੀ ਪੱਕੀ ਜਮਾ। ਵੈਸੇ ਝਾੜੂ ਕੋਲੋਂ ਕਿਉਂ ਭਾਜੀ? ਦੇਖੋ ਹੋਰ ਵੀ ਕਈ ਪਾਰਟੀਆਂ ਹੈਗੀਆਂ, ਉਹ ਸਾਰੀਆਂ ਪਾਰਟੀਆਂ ਹੁਣ ਵਰਤ ਕੇ ਦੇਖ ਲਈਆਂ ਜੀ, ਬਸ ਇੱਕ ਹੀ ਪਾਰਟੀ ਰਹਿ ਗਈ, ਮਹਾ ਇਹਨੂੰ ਵੀ ਵਰਤ ਕੇ ਦੇਖ ਲੈਂਦੇ ਜੀ। ਇਹ ਵੀ ਨਾ ਕਾਮਯਾਬ ਹੋਈ ਫਿਰ? ਫਿਰ ਤਾਂ ਕੋਈ ਲਾ, ਫਿਰ ਤਾਂ ਕੋਈ ਆਪਣੇ ਕੋਲ ਲਾਜ ਨਹੀਂ ਹੈਗਾ ਜੀ, ਔਖਾ ਹੀ ਆਈ ਹੈ ਫਿਰ ਤਾਂ। ਔਖਾ ਜੀ, ਬਿਲਕੁਲ ਜੀ ਬਿਲਕੁਲ। ਹੋਰ ਵੀ ਅੱਗੇ ਵੀਰ ਇੱਥੇ ਗੱਲਬਾਤ ਆਪਾਂ ਕਰ ਲੈਂਦੇ ਵੀਰਾਂ ਦੇ ਨਾਲ, ਵੀਰ ਕੀ ਸੋਚਦੇ ਨੇ? ਸਤਿ ਸ਼੍ਰੀ ਅਕਾਲ ਅੰਕਲ ਜੀ। ਆਓ ਜੀ, ਸਤਿ ਸ਼੍ਰੀ ਅਕਾਲ ਜੀ। ਚੜ੍ਹਦੀ ਕਲਾ ਜੀ, ਵਧੀਆ ਜੀ। ਅੰਕਲ ਜੀ, ਕੀ ਲੱਗਦਾ ਪੰਜਾਬ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦਾ ਮਾਹੌਲ ਚੱਲਦਾ ਪਿਆ? ਮਾਹੌਲ ਬੜਾ ਗਰਮ ਆ ਜੀ, ਅਤੇ ਖਾਸ ਕਰਕੇ ਧੂਰੀ ਦੇ ਉੱਤੇ ਨਿਗਾਹਾਂ ਕਈ ਲੋਕਾਂ ਦੀਆਂ ਟਿੱਗੀਆਂ ਜੀ, ਚਾਹੇ ਉਹ ਜਿਹੜੇ ਮਰਜ਼ੀ ਹਲਕੇ ਦੇ ਆ, ਧੂਰੀ ਉੱਤੇ ਨਿਗਾਹਾਂ ਟਿੱਗੀਆਂ ਵੀ ਭਗਵੰਤ ਮਾਨ ਜਿੱਤੂਗਾ ਜਾਂ ਗੋਲਡੀ, ਕੀ ਲੱਗਦਾ ਜੀ? ਦੋਨਾਂ ਦਾ ਹੀ ਟੱਕਰ ਆਈ ਆ। ਅੰਕਲ ਜੀ, ਤੁਹਾਨੂੰ ਵੀ ਲੰਬਾ ਸਮਾਂ ਹੋ ਗਿਆ ਹੋਣਾ ਵੋਟ ਪਾਉਂਦੇ ਹੋਏ, ਤਾਂ ਦਲਵੀਰ ਗੋਲਡੀ ਮੌਜੂਦਾ ਐਮ ਐਲ ਏ ਰਹੇ ਆ, ਕੀ ਲੱਗਦਾ ਉਹਨਾਂ ਨੇ ਕੰਮ ਨਹੀਂ ਕਰਾਏ ਜੀ? ਕੰਮ ਕੁਛ ਹੋਏ ਕੁਛ ਰਹਿ ਗਏ, ਇਹੀ ਗੱਲ ਨਹੀਂ ਜੀ। ਹਾਂਜੀ, ਅਤੇ ਫਿਰ ਹੁਣ ਕੀ ਲੱਗਦਾ ਕਿਹਨੂੰ ਮੌਕਾ ਦੇਣਾ ਚਾਹੀਦਾ, ਭਗਵੰਤ ਮਾਨ ਜਾਂ ਗੋਲਡੀ ਨੂੰ? ਦੇਖੋ ਜੀ, ਲਵੇ ਆ ਕੇ ਪਤਾ ਲੱਗੂਗਾ ਜੀ। ਹਾਂਜੀ, ਪਰ ਹੁਣ ਜ਼ਿਆਦਾਤਰ ਫਿਰ ਵੀ ਹਵਾ ਕਿੱਧਰ ਦੀ ਚੱਲਦੀ ਲੱਗਦੀ, ਜ਼ਿਆਦਾਤਰ ਲੋਕ ਕਿੱਧਰ ਨੂੰ ਝੁਕਾਇਆ ਲੋਕਾਂ ਦਾ, ਇਹ ਕੋਈ ਕੁਛ ਨਹੀਂ ਕਹਿ ਸਕਦੇ ਜੀ। ਹਾਂਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਈ, ਕੀ ਲੱਗਦਾ ਆ ਪੰਜਾਬ ਦੇ ਜਿੰਨੇ ਵੀ ਹਲਕੇ ਆ, ਸਾਰੇ ਕਈ ਲੋਕਾਂ ਦੀਆਂ ਨਿਗਾਹਾਂ ਧੂਰੀ ਉੱਤੇ ਟਿਕੀਆਂ ਆ, ਦਲਵੀਰ ਗੋਲਡੀ ਮੌਜੂਦਾ ਐਮ ਐਲ ਏ ਆ, ਭਗਵੰਤ ਮਾਨ ਸੰਗਰੂਰ ਤੋਂ ਧੂਰੀ ਵਿੱਚ ਉਤਾਰ ਦਿੱਤੇ ਗਏ ਆ, ਕੀ ਲੱਗਦਾ ਕਿਹੜਾ ਇੱਥੋਂ ਸੀਟ ਲੈ ਕੇ ਜਾ ਸਕਦਾ ਜੀ? ਸੀਟ ਤਾਂ ਭਗਵੰਤ ਮਾਨ ਹੀ ਆਊਗਾ ਜੀ। ਹਾਂਜੀ, ਭਗਵੰਤ ਮਾਨ ਕਿਉਂ ਭਾਜੀ? ਭਗਵੰਤ ਮਾਨ, ਇਹ ਗੱਲ ਇਹ ਆ ਨਾ ਵੀ ਹੁਣ ਆਪਾਂ ਨੂੰ 70 ਸਾਲ ਹੋ ਗਏ ਦੇਖਦਿਆਂ ਨੂੰ ਕਾਂਗਰਸ ਅਤੇ ਅਕਾਲੀਆਂ ਨੂੰ, ਹੁਣ ਇੱਕ ਮੌਕਾ ਤਾਂ ਆਪਾਂ ਨੂੰ ਦੇਣਾ ਹੀ ਚਾਹੀਦਾ ਇਹਨਾਂ ਨੂੰ, ਨਾ ਬਣਦਾ ਵੀ ਇੱਕ ਮੌਕਾ ਨਹੀਂ। ਦਲਵੀਰ ਗੋਲਡੀ ਨੇ ਕੰਮ ਨਹੀਂ ਕਰਾਏ ਭਾਈ? ਨਹੀਂ, ਕੰਮ ਤਾਂ ਦੇਖੋ ਹੁਣ ਸਾਰਿਆਂ ਨੂੰ ਪਤਾ ਹੀ ਆ, ਠੀਕ ਆ ਨਾ? ਹਾਂ ਵੀ ਕੰਮ ਹੁਣ ਸਾਰੇ ਦਿਖਦੇ ਨੇ ਆਪਾਂ ਨੂੰ, ਕੰਮ ਹੋਏ ਹੋਏ ਵੀ ਕਿੰਨੇ ਕੁ ਕੰਮ ਹੋ ਗਏ ਜਾਂ ਕੀ ਹੋਇਆ, ਕੋਈ ਬਦਲਾਅ ਨਹੀਂ ਹੋਇਆ, ਕੋਈ ਹਾਲਾਤ ਨਹੀਂ ਬਦਲੇ, ਕਿਸੇ ਗਰੀਬਾਂ ਦੀ ਮਦਦ ਨਹੀਂ ਹੋਈ, ਠੀਕ ਆ। ਇਹਨਾਂ ਨੇ ਪੈਨਸ਼ਨਾਂ ਵੀ ਬੰਦ ਕਰਾ ਦਿੱਤੀਆਂ, ਸਾਰਾ ਕੁਝ ਬੰਦ ਕਰਾ ਤਾ, ਜਿਹੜੇ ਪਿੰਡਾਂ ਦੇ ਵਿੱਚ ਸੌਦਾ ਕੇਂਦਰ ਦੇ ਉਹ ਵੀ ਬੰਦ ਕਰਾ ਤੇ। ਕਿੱਦਾਂ ਦੀ ਭਾਜੀ ਮਦਦ ਹੋਣੀ ਚਾਹੀਦੀ, ਕਿਹੜੇ ਤੁਹਾਡੀਆਂ ਮੰਗਾਂ ਵੀ ਇਸ ਮੰਗਾਂ ਨੂੰ ਲੈ ਕੇ ਸਰਕਾਰ ਬਣਨੀ ਚਾਹੀਦੀ ਹੈ? ਮੰਗਾਂ ਦੇ ਗਰੀਬਾਂ ਦੀ ਹੈਲਪ ਹੋਣੀ ਚਾਹੀਦੀ ਆ। ਕਿਸ ਤਰ੍ਹਾਂ ਦੀ ਹੈਲਪ? ਇਸ ਤਰ੍ਹਾਂ ਦੀ ਕੀ, ਜਿਵੇਂ ਗਰੀਬ ਬੱਚੇ, ਯਤੀਮ, ਵਿਧਵਾ ਔਰਤਾਂ, ਇਹਨਾਂ ਦੀ ਹੈਲਪ, ਇਹਨਾਂ ਨੂੰ ਕੋਈ ਸਰਕਾਰ ਵੱਲੋਂ ਕੋਈ ਨਵੀਂ ਸੁਵਿਧਾ ਹੋਣੀ ਚਾਹੀਦੀ ਆ ਗਰੀਬਾਂ ਨੂੰ। ਜਿਵੇਂ ਹੁਣ ਆ ਬਿੱਲ 19 ਵਰਤੋਂ ਹੈ ਨਹੀਂ, ਕਿਸੇ ਦੇ ਘਰ ਏ ਸੀ ਨਹੀਂ, ਕਿਸੇ ਦੇ ਕੁਛ ਨਹੀਂ ਹੈਗਾ, ਭੈਣ ਜੋ 10-15 ਹਜ਼ਾਰ ਬਿੱਲ ਆਈ ਜਾਂਦੇ ਨੇ, ਗਰੀਬ ਬੰਦਾ ਕਿੱਥੋਂ ਭਰੂ? ਜਿਹਨੇ 200 ਨਹੀਂ ਕਹਿੰਦਾ ਮੈਂ ਬਿੱਲ ਮਾਫ਼ ਕਰਤੇ ਜੀ, ਉਹ ਵੀਰੇ ਕੁਛ ਨਹੀਂ ਮਾਫ਼ ਕੀਤਾ ਉਹਨੇ, ਸਮਝੀਆਂ? ਇਹ ਤਾਂ ਸਿਰਫ ਫਰੋਡ ਆ। ਚੰਨੀ ਦਾ ਕਹਿੰਦਾ ਜੀ ਮੈਂ ਘਲਾੜ ਵੀ ਚਲਾਇਆ, ਮੈਂ ਆਹ ਵੀ ਚਲਾਇਆ, ਮੈਂ ਉਹ ਵੀ ਚਲਾਇਆ। ਮੁੱਖ ਮੰਤਰੀ ਦਾ ਕੰਮ ਕਿਤੇ ਰਿਕਸ਼ਾ ਚਲਾਉਣਾ ਹੁੰਦਾ? ਪੰਜਾਬ ਬੋਲ ਲੈਂਦਾ ਬਾਈ, ਉਹ ਤਾਂ ਸਾਰੇ ਕੰਮ ਕਰਦਾ, ਜੋ ਮਰਜ਼ੀ ਕਰਾ ਲਓ, ਤੋਂ ਚਾਹੇ ਨਚਾ ਲਓ ਕਿਸੇ 'ਤੇ, ਕਿਤੇ ਆਰਕੈਸਟ ਵਾਲਿਆਂ ਨਾਲ ਲੈ ਜਾਓ ਉਹਨੂੰ, ਮੰਜਾ ਬਣਾ ਲਓ ਜਾਂ ਕੋਈ ਘਲਾੜ ਚਲਾ ਲਓ, ਕਟੱਕ ਚਲਾ ਲਓ, ਇਹ ਕਰਾ ਲਓ, ਸਭ ਕੁਝ ਕਰਦਾ ਉਹ ਜੀ। ਬਾਈ, ਤੁਸੀਂ ਵੈਸੇ ਨੌਜਵਾਨ ਹੋ, ਤੁਸੀਂ ਫੇਸ ਵਾਰ ਪੱਕਾ ਝਾੜੂ ਦਾ ਬਟਨ ਦਬਾਓ? ਮੈਂ ਹਾਂ ਜੀ, ਬਿਲਕੁਲ 100% ਝਾੜੂ ਆਊਗਾ, ਭਗਵੰਤ ਮਾਨ ਆਊਗਾ, ਸਾਤੋਂ ਚਾਹੇ 50,000 ਵਾਲੇ ਸਟਾਮ ਦੇ ਹੈਂਡ ਕਰਾ ਲਓ, ਵੀ ਭਗਵੰਤ ਮਾਨ ਹੀ ਆਊਗਾ ਜੀ, ਆਉਣਾ ਵੀ। ਅੱਛਾ ਮਾਤਾ ਜੀ, ਭਗਵੰਤ ਮਾਨ ਦੇ ਨਾਮ ਨੂੰ ਵੋਟ ਪਾਊਗੀ ਜਾਂ ਕੇਜਰੀਵਾਲ ਨੂੰ, ਕੀ ਲੱਗਦਾ ਜੀ? ਅਸੀਂ ਤਾਂ ਜੀ ਭਗਵੰਤ ਮਾਨ ਨੂੰ ਪਾਵਾਂਗੇ। ਭਗਵੰਤ ਮਾਨ ਨੂੰ ਕਿਉਂ ਜੀ? ਕਿਉਂ, ਗਰੀਬਾਂ ਦੀ ਮਦਦ ਕਰੂਗਾ, ਗਰੀਬ ਆਦਮੀ ਆ, ਗਰੀਬਾਂ ਦੀ ਕਰੂਗਾ। ਦਾਅਵੇ ਤਾਂ ਹੋਰ ਵੀ ਕਈ ਪਾਰਟੀਆਂ ਕਰਦੀਆਂ ਵੀ ਆਪਾਂ ਵੀ ਕਰਾਂਗੇ, ਹੁਣ ਅਕਾਲੀ ਦਲ BSP ਦੇਖੋ, ਮੇਰੇ ਘਰ ਵਾਲਾ ਮਰਿਆ ਹੋਇਆ, ਕਿਸੇ ਨੇ ਕੋਈ ਐਂ ਮਦਦ ਨਹੀਂ ਦਿੱਤੀ ਹੈਗੀ, ਜਿਹੜੀਆਂ ਪੈਨਸ਼ਨਾਂ ਲੱਗੀਆਂ ਤੇ ਉਹ ਵੀ ਟੁੱਟ ਗਈਆਂ, ਮੇਰੀਆਂ 2 ਕੁੜੀਆਂ ਨੇ, ਇੱਕ ਮੇਰੇ ਮੁੰਡਾ ਸੀ ਉਹ ਵੀ ਪੂਰਾ ਹੋ ਗਿਆ, ਘਰ ਵਾਲਾ ਮੇਰੇ ਮਰਿਆ ਹੋਇਆ, ਕਿਸੇ ਨੇ ਕੋਈ ਸੁਣਾਈ ਨਹੀਂ ਕੀਤੀ ਹੈਗੀ, ਕਿਸੇ ਨੇ ਕੋਈ ਦਾਨ ਨਹੀਂ। ਸੁਖਵੀਰ ਬਾਦਲ ਨੇ ਚੋਣ ਮੈਨੀਫੈਸਟੋ ਬਾਈ ਜਾਰੀ ਕੀਤਾ, ਉਹ ਕਹਿੰਦਾ 75,000 ਰੁਪਈਆ ਕੁੜੀਆਂ ਦੇ ਵਿਆਹ ਤੇ 3100 ਰੁਪਈਆ ਪੈਨਸ਼ਨਾਂ ਦੇਵਾਂਗੇ। ਇਸ ਤਰ੍ਹਾਂ ਸੁਖਵੀਰ ਬਾਦਲ ਨੂੰ ਤਾਂ ਆਈ ਨਹੀਂ ਪਤਾ ਲੱਗਦਾ ਵੀ ਬੋਲਣਾ ਕੀ ਆ, ਬੋਲਣਾ ਕੀ, ਉਹ
ਖਾਲਾਂ ਦਾ ਵੱਧ ਆਊਟ ਸ਼ਾਊਟ ਹੋ ਜਾਂਦਾ ਕੰਮ, ਉਹਨੂੰ ਐਂ ਨਹੀਂ ਪਤਾ ਲੱਗਣਾ ਸਪੀਚ 'ਤੇ ਕਰਨਾ ਕੀ ਆ। ਉਹ ਤਾਂ ਮੈਕ ਬੰਦ ਕਰਨਾ ਭੁੱਲ ਜਾਂਦਾ, ਉਹ ਇੱਕ ਮੈਂ ਉਹਦੀ ਸਪੀਚ ਸੁਣੀ, ਬਿਆਨ ਸੁਣਿਆ, ਉਹ ਕਹਿੰਦਾ ਜੀ ਸਰ ਕਹਿੰਦਾ ਮੈਕ ਬੰਦ ਕਰਨਾ ਭੁੱਲ ਗਿਆ, ਕਹਿੰਦਾ ਉਹਦੇ ਨਾਲ ਤਾਂ ਆਪਾਂ ਨੇ ਗੇਮ ਪਾਈ ਹੋਈ ਆ। ਕਿਸੇ ਬੰਦੇ ਦੀ ਗੱਲ ਕਰਦੇ ਸੀ ਉਹ, ਇਹਨਾਂ ਨੇ ਕੀ ਕਰਨਾ ਯਾਰ। ਲੱਗਦਾ ਕਿ ਨਵੀਂ ਪਾਰਟੀ ਨਵਾਂ ਬਦਲਾਅ ਬਾਈ ਚਾਹੁੰਦੇ? ਬਿਲਕੁਲ ਜੀ ਬਿਲਕੁਲ ਆਊਗਾ, ਬਦਲਾਅ ਵੀ ਆਊਗਾ, ਨਵੀਂ ਪਾਰਟੀ ਵੀ ਆਊਗੀ, 100% ਗਰੀਬਾਂ ਦਾ ਫਾਇਦਾ ਵੀ ਹੋਊਗਾ। ਠੀਕ ਪਰ ਬਾਈ ਜੇ ਨਾ ਉਹ ਕੰਮ ਕਰ ਸਕੇ ਫਿਰ? ਕਰਨਗੇ ਵੀਰੇ, ਵਿਸ਼ਵਾਸ ਆ, ਵਿਸ਼ਵਾਸ ਆ, ਉਮੀਦ ਆ। ਹਾਂ ਉਮੀਦ ਆ, ਬਿਲਕੁਲ ਉਮੀਦ ਆ। ਅੰਕਲ ਜੀ ਕੀ ਲੱਗਦਾ ਤੁਹਾਡੇ ਗਲੀ ਮੂਹਰੇ ਨਿਕਲ ਰਹੇ ਸੀ ਆਪਾਂ ਜੀ, ਬੜਾ ਬੁਰਾ ਹਾਲ ਹੈ ਜੀ। ਇਹ ਨਾ ਜੀ ਗੋਲਡੀ ਨੂੰ ਵੀ ਮੈਂ ਆਪ ਮਿਲ ਕੇ ਕਹਿਤਾ ਵੀ ਇਹਦੇ ਸਾਡੇ ਪਵਾ ਦੇ ਪਾਈਪ, ਐਮਸੀ ਨੂੰ ਕਿਹਾ, ਐਮਸੀ ਨਹੀਂ ਕਰਦੇ, ਆਉਂਦੇ ਨਹੀਂ, ਨਾਲ ਹੀ ਕੱਢਣ ਨਹੀਂ ਆਉਂਦਾ, ਦੇਖੋ ਕਿਵੇਂ ਇੱਧਰ ਦੀ ਪਾਣੀ ਆਉਂਦਾ। ਐਮਸੀ ਸਾਹਿਬ ਨੂੰ ਆਪਣੇ ਗੋਲਡੀ ਨੂੰ ਕਈ ਵਾਰੀ ਕਹਿਤਾ ਸਰ ਇਹ 'ਚ ਪਵਾ ਦਿਉ, ਇਹ 'ਚ ਪਵਾ ਦਿਉ, ਕਹਿੰਦਾ ਦਿੱਤਾ ਹੋਇਆ 45 ਕਰੋੜ ਦਾ ਠੇਕਾ, ਕਹਿੰਦੇ ਉਹ ਪਾ ਕੇ ਜਾਣਗੇ ਜੀ। ਅਤੇ ਬਾਈ ਫਿਰ ਕੀ ਲੱਗਦਾ ਕਿਹੜਾ ਲੀਡਰ ਹੁਣ ਪਾ ਕੇ ਜਾਊਗਾ ਜੀ ਨੂੰ? ਇਹਦਾ ਹੁਣ ਝਾੜੂ ਵਾਲੇ ਤੋਂ ਪਵਾਵਾਂਗੇ, ਹੋਰ ਕੀ ਕਰੀਏ, ਝਾੜੂ ਵਾਲੇ ਪਾ ਦੂਗੇ। ਆਹਾ, ਇਹ ਪੱਕੀ ਗੱਲ ਹੈ ਜੀ, ਪੱਕੀ ਪੱਕੀ। ਵੈਸੇ ਦਲਵੀਰ ਗੋਲਡੀ ਨੂੰ ਕਾਫੀ ਵੱਡਾ ਨੁਕਸਾਨ ਇਹਨਾਂ ਕਰਕੇ ਹੋ ਰਿਹਾ, ਲੱਗਦਾ ਉਹਨੂੰ ਕੰਮ ਕਰਨੇ ਚਾਹੀਦੇ ਸੀ ਐਮ ਐਲ ਏ ਬਣਿਆ ਨਾ। ਕਰਨੇ ਚਾਹੀਦੇ ਤੇ ਜੀ, ਅਸੀਂ ਤਾਂ ਕਈ ਵਾਰ ਜਾਏ, ਮੈਂ ਤਾਂ ਹੈਰਾਨ ਆ ਵੀ ਕਿਉਂ ਨਹੀਂ ਪਾਉਂਦੇ ਜੀ। ਬਹੁਤ ਵਾਰੀ ਉਹਨਾਂ ਨੂੰ ਕਿਹਾ ਵੀ ਆਈ 'ਚ ਪਾ ਦਿਓ, ਆਹ ਨਾਲੇ 'ਚ ਜੀ, ਆਹ 20 ਫੁੱਟੇ ਪੈਂਦਾ ਉਰੇ, ਇਹ ਨਹੀਂ ਪਾਉਂਦੇ, ਕੰਮ ਕਰਦੇ ਨਹੀਂ ਹੈਗੇ ਜੀ। ਸਾਡਾ ਤਾਂ ਕਰਿਆ ਨਹੀਂ ਜੀ, ਵੋਟਾਂ ਵੀ ਗੋਲਡੀ ਨੂੰ ਪਾਈਆਂ ਨੇ ਜੀ। ਸੋ ਦੇਖ ਸਕਦੇ ਹੋ ਕਿ ਗੋਲਡੀ ਬਾਈ ਨੂੰ ਕਹਿੰਦੇ ਵੋਟਾਂ ਆਪਾਂ ਪਾਈਆਂ ਨੇ, ਤਾਂ ਕੰਮ ਜਿਹੜੇ ਇਹਨਾਂ ਦੇ ਉਹਨੇ ਕੀਤੇ। ਗਲੀ ਦਾ ਬੁਰਾ ਹਾਲ ਆ ਤਾਂ ਹਾਲਾਤ ਜਿਹੜੇ ਕਾਫੀ ਖਰਾਬ ਆ, ਪਰ ਲੋਕ ਜਿਹੜੇ ਹੁਣ ਝਾੜੂ ਵੱਲ ਝੁਕਾਅ ਜਿਹੜਾ ਲੋਕਾਂ ਦਾ ਉਹ ਵੱਧਦਾ ਜਾ ਰਿਹਾ। ਲੋਕ ਕਹਿੰਦੇ ਕਿ ਆਪਾਂ ਝਾੜੂ ਨੂੰ ਜਿਹੜੀ ਆ ਉਹ ਵੋਟ ਪਾਵਾਂਗੇ, ਭਗਵੰਤ ਮਾਨ ਨੂੰ ਵੋਟ ਪਾਉਂਗੇ, ਤਾਂ ਹੁਣ ਭਗਵੰਤ ਮਾਨ ਵੀ ਦੇਖਣਾ ਹੋਵੇਗਾ ਕਿ ਕਿੰਨਾ ਕੁ ਇੱਥੇ ਲੋਕਾਂ ਨਾਲ ਜਿਹੜੇ ਆ ਦਿਲ ਜਿੱਤ ਪਾਉਂਦਾ, ਲੋਕਾਂ ਦੇ ਜਿਹੜੇ ਮਸਲੇ ਆ ਵਿਕਾਸ ਨੂੰ ਲੈ ਕੇ ਉਹ ਕਿੰਨਾ ਕੁ ਉਹਦੇ ਲਈ ਕੰਮ ਕਰ ਪਾਉਂਦਾ ਜਾਂ ਨਹੀਂ ਕਰ ਪਾਉਂਦਾ। ਸੋ ਤਾਂ ਤਕੜਾਲ ਚੌਂਕ ਦੇ ਵਿੱਚ ਆਪਾਂ ਖੜ੍ਹੇ ਹੋਏ ਹਾਂ, ਸੰਗਰੂਰ ਦੇ ਵਿੱਚ, ਸੰਗਰੂਰ ਰੋਡ ਨੇ ਇਹ, ਧੂਰੀ ਦੇ ਵਿੱਚ ਆਪਾਂ ਪਹੁੰਚੇ ਹੋਏ ਹਾਂ ਇੱਥੇ, ਅਤੇ ਇੱਥੇ ਲੋਕਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ, ਨੌਜਵਾਨਾਂ ਨੂੰ ਮਿਲਦੇ ਹਾਂ, ਬਜ਼ੁਰਗਾਂ ਨੂੰ ਮਿਲਦੇ ਹਾਂ, ਮਾਈਆਂ ਨੂੰ ਮਿਲਦੇ ਹਾਂ ਕਿ ਉਹਨਾਂ ਦਾ ਪੰਜਾਬ ਦੀ ਸਿਆਸਤ ਨੂੰ ਲੈ ਕੇ ਕੀ ਸੋਚਣਾ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਨੌਜਵਾਨ ਹੋ, ਤੁਸੀਂ ਕੀ ਲੱਗਦਾ ਕਿ ਪੰਜਾਬ ਦੀ ਸਿਆਸਤ ਕਿੱਧਰ ਨੂੰ ਜਾ ਰਹੀ ਹੈ ਜੀ? ਸਿਆਸਤ ਬਾਰੇ ਬਾਈ ਕੁਛ ਕਹਿ ਨਹੀਂ ਸਕਦੇ ਆਪਾਂ ਨੂੰ, ਬਾਈ ਪਤਾ ਨਹੀਂ ਹੈਗਾ ਯਾਰ ਇਹ ਚੀਜ਼ਾਂ ਬਾਰੇ। ਵੈਸੇ ਧੂਰੀ ਵਿੱਚ ਦੋ ਬਾਈ ਸੀਟਾਂ ਜਿਹੜੀਆਂ ਗਰਮ ਸੀਟਾਂ ਨੇ, ਗੋਲਡੀ ਆ, ਭਗਵੰਤ ਮਾਨ, ਉਹਨਾਂ ਬਾਰੇ ਕੁਛ ਕਹਿਣਾ ਚਾਹੁੰਦੇ ਹੋ? ਬਾਈ ਗੋਲਡੀ ਵੀ ਚੰਗਾ, ਭਗਵੰਤ ਮਾਨ ਵੀ ਚੰਗਾ ਹੀ ਆ, ਗੋਲਡੀ ਆਪਦੇ ਥਾਂ, ਭਗਵੰਤ ਮਾਨ ਆਪਦੇ ਥਾਂ। ਠੀਕ ਹੈ ਵੀਰ। ਵੈਸੇ ਨੌਜਵਾਨ ਜਿਹੜੇ ਹੁੰਦੇ ਉਹਨਾਂ ਨੂੰ ਦੇਖੋ ਨੌਕਰੀਆਂ ਲਈ ਵੀ ਅੱਜ ਕਿਤੇ ਭਟਕਣਾ ਪੈਂਦਾ ਜਾਂ ਨੌਕਰੀਆਂ ਨਹੀਂ ਅੱਜ ਕੱਲ੍ਹ ਮਿਲਦੀਆਂ ਹੈਗੀਆਂ, ਕੀ ਲੱਗਦਾ ਪੰਜਾਬ ਦਾ ਸੁਧਾਰ ਕਿਹੜੀ ਪਾਰਟੀ ਕਰ ਸਕਦੀ? ਵੀਰੇ ਬਦਲਾਅ ਜ਼ਰੂਰੀ ਆ ਵੀ, ਚੱਲ ਭਗਵੰਤ ਮਾਨ ਨੂੰ ਮੌਕਾ ਦੇਣਾ ਚਾਹੀਦਾ ਵੀ ਕੇਜਰੀਵਾਲ ਦੀ ਸਰਕਾਰ ਆ ਜੇ ਕੋਈ ਬਦਲਾਅ ਹੋ ਸਕੇ, ਕਿਉਂ ਪਹਿਲਾਂ ਬਾਕੀ ਸਭ ਨੂੰ ਮੌਕਾ ਦਿੱਤਾ ਜਾ ਚੁੱਕਿਆ ਹੈਗਾ ਵੀ ਚੱਲ ਕੇਜਰੀਵਾਲ ਨੂੰ ਮੌਕਾ ਦੇਣਾ ਚਾਹੀਦਾ ਹੈਗਾ ਮੌਕਾ। ਕਿਹੜੀਆਂ ਕਿਹੜੀਆਂ ਵੈਸੇ ਮੰਗਾਂ ਇੱਥੇ ਧੂਰੀ ਦੇ ਵਿੱਚ ਹੈਗੀਆਂ ਵੀ ਹਾਂ ਆਹ ਚੀਜ਼ ਹੋਣੀ ਚਾਹੀਦੀ ਧੂਰੀ ਵਿੱਚ, ਵਿਕਾਸ ਦੀ ਗੱਲ ਕਰ ਲਈਏ, ਪੜ੍ਹਾਈ ਦੀ, ਸਿਹਤ ਸਹੂਲਤਾਂ ਦੀ, ਜਾਂ ਗੱਲ ਕਰ ਲਈਏ ਸਿੱਖਿਆ ਸਹੂਲਤਾਂ ਦੀ? ਬਈ ਸਹੂਲਤਾਂ ਤਾਂ ਸਾਰੀ ਜ਼ਰੂਰੀ ਨੇ, ਵਿਕਾਸ ਤਾਂ ਸਾਰੀ ਚਾਹੀਦਾ ਨਾ ਆਪਾਂ ਨੂੰ, ਆਪਣਾ ਸਿਹਤ ਦਾ ਵੀ ਹੋ, ਦੂਜਾ ਵੀ ਹੋ ਗਿਆ, ਸਾਰਾ ਚਾਹੀਦਾ ਹੈਗਾ। ਬਿਲਕੁਲ ਜੀ ਬਿਲਕੁਲ। ਤਾਂ ਨੌਜਵਾਨ ਦੇ ਨਾਲ ਆਪਾਂ ਗੱਲਬਾਤ ਕੀਤੀ ਆ, ਤਾਂ ਨੌਜਵਾਨ ਕਹਿੰਦੇ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਆ ਧੂਰੀ ਦੇ ਵਿੱਚ ਹੋਣੀ ਚਾਹੀਦੀ ਆ, ਤਾਂ ਲੋਕ ਭਗਵੰਤ ਮਾਨ ਨੂੰ ਵੀ ਇੱਥੇ ਮੌਕਾ ਦੇਣਾ ਚਾਹੁੰਦੇ। ਇੱਕ ਬਹੁਤ ਵੱਡੀ ਤਰਾਸਦੀ ਵੀ ਆ ਸਾਡੇ ਲੋਕਾਂ ਦੀ ਕਿ ਲੋਕ ਜਿਹੜੇ ਆ ਉਹ ਸਾਹਮਣੇ ਆ ਕੇ ਬੋਲਣਾ ਨਹੀਂ ਚਾਹੁੰਦੇ, ਸ਼ਾਇਦ ਸਰਕਾਰਾਂ ਵੀ ਇਸੇ ਕਰਕੇ ਲੁੱਟਦੀਆਂ, ਤਾਂ ਹੀ 70-75 ਸਾਲਾਂ ਤੋਂ ਸਰਕਾਰਾਂ ਜਿਹੜੀਆਂ ਉਹ ਲਗਾਤਾਰ ਲੁੱਟਦੀਆਂ ਨੇ, ਕਿਉਂਕਿ ਲੋਕਾਂ ਨੂੰ ਆਪਣੀਆਂ ਮੰਗਾਂ ਬਾਰੇ ਨਹੀਂ ਪਤਾ ਹੈਗਾ ਕਿ ਕਿਹੜੀਆਂ ਮੰਗਾਂ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ ਨੇ, ਪੰਜਾਬ ਵਿੱਚ ਕੀ ਹੋਣਾ ਚਾਹੀਦਾ ਆ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਹੈ ਜੀ? ਠੀਕ ਹੈ ਵੀਰੇ। ਕਿਵੇਂ ਚੱਲ ਰਹੀ ਸਕਿਉਰਟੀ? ਡਿਊਟੀ ਠੀਕ ਠਾਕ ਹੈ ਜੀ। ਚੋਣਾਂ ਆ ਰਹੀਆਂ ਜੀ, ਤੁਹਾਨੂੰ ਕੀ ਲੱਗਦਾ ਜੀ ਸਰਕਾਰਾਂ ਵੱਖੋ ਵੱਖਰੀਆਂ ਆ ਰਹੀਆਂ ਡਿਊਟੀ ਤੁਹਾਡੀ? ਸਰਕਾਰਾਂ ਵਾਸਤੇ ਨਹੀਂ ਜੀ ਪਤਾ ਜੀ, ਤਾਂ ਡਿਊਟੀ ਟ੍ਰੈਫਿਕ ਦਾ ਹੀ ਪਤਾ ਵੀ ਚੱਲ ਆਉਣੀ ਆ ਵਧੀਆ। ਜੀ ਬਿਲਕੁਲ ਜੀ ਬਿਲਕੁਲ। ਚਲੋ ਆਪਾਂ ਹੋਰ ਅੱਗੇ ਗੱਲਬਾਤ ਕਰ ਲੈਂਦੇ ਹਾਂ, ਇੱਥੇ ਹੋਰ ਵੀ ਜਿਹੜੇ ਜੁੜੇ ਹੋਏ ਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਕੀ ਲੱਗਦਾ ਜੀ ਇਸ ਵਾਰ ਪੰਜਾਬ ਵਿੱਚ ਕਿਹਦੀ ਸਰਕਾਰ ਆਉਣੀ ਚਾਹੀਦੀ ਹੈ ਜੀ? ਸਰਕਾਰ ਤਾਂ ਜੀ ਉਹੀ ਗੱਲ ਕਹਿੰਦੇ ਹਾਂ ਕਿ ਵੀ ਇਹਦੀ ਆਵੇ ਝਾੜੂ ਦੀ। ਝਾੜੂ ਦੀ ਕਿਉਂ ਜੀ? ਹਾਂਜੀ, ਜੇ ਹੁਣ ਸਰਕਾਰ ਨੇ ਦੂਜੀ ਨੇ ਕੁਛ ਬਣਾਈ ਨਹੀਂ ਹੈਗਾ ਜੀ। ਤੁਸੀਂ ਘਰ ਵਿੱਚ ਰਹਿੰਦੇ ਹੋ, ਘਰ ਦੇ ਖਰਚੇ ਪਾਣੀ ਲੇਡੀਜ਼ ਨੂੰ ਦੇਖਣੇ ਪੈਂਦੇ ਆ, ਕੀ ਲੱਗਦਾ ਕਿੰਨਾ ਕੁ ਤੰਗ ਪਰੇਸ਼ਾਨੀ ਹੁਣ ਕੱਟਣੀ ਪੈ ਰਹੀ ਹੈ? ਜੇ ਤੰਗ ਪਰੇਸ਼ਾਨੀ ਆਉਂਦੇ ਜੀ ਤਾਂ ਹੀ ਕਹਿ ਰਹੇ ਅਸੀਂ। ਹਾਂਜੀ, ਪਰ ਜਿੱਦਾਂ ਪਿੱਛੇ ਕਾਂਗਰਸ ਗਈ, ਅਕਾਲੀ ਦਲ ਰਹੇ, ਉਹ ਕਹਿੰਦੇ ਆਪਾਂ ਘਰ ਮਕਾਨ ਬਣਾਉਣ ਲਈ ਪੈਸੇ ਦਿੱਤੇ ਆ, ਪੈਨਸ਼ਨਾਂ ਵਗੈਰਾ ਦਿੰਦੇ ਆ, ਆਟਾ ਦਾਲ ਸਕੀਮਾਂ ਦਿੰਦੇ ਆ, ਕੀ ਲੱਗਦਾ ਮਿਲਦਾ ਹੈ ਜੀ? ਜੀ ਕਿਸੇ
ਗਰੀਬਾਂ ਦੇ ਹੱਕ 'ਚ ਕਿਹੜੀ ਲੱਗਦੀ ਹੈ? ਕਾਂਗਰਸ ਵੀ ਰਹੀ, ਅਕਾਲੀ ਦਲ ਵੀ ਰਹੀ ਹੈ ਜੀ, ਵੀਰੇ ਰਾਜ ਦਾ ਪਤਾ ਲੱਗੂ ਜਦ ਆਊ। ਤੁਸੀਂ ਕਿਹਨੂੰ ਪਸੰਦ ਕਰ? ਜਿਹਨੂੰ ਕਹੋ ਵੀਰੇ ਉਹਨੂੰ ਪਾ ਦਿਆਂਗੇ। ਕਿਹਨੂੰ ਪਾਉਂਗੇ ਜੀ? ਮੈਂ ਕਿਹਨੂੰ ਕਹੋ ਉਹਨੂੰ ਪਾ ਦਿਆਂਗੇ ਵੀਰੇ। ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਕੀ ਹਾਲ ਹੈ ਬਾਈ ਜੀ? ਹਾਂ ਠੀਕ ਹੈ ਜੀ। ਬਾਈ ਕੀ ਲੱਗਦਾ ਕਿਹਦੀ ਸਰਕਾਰ ਐਤਕੀ ਆਊਗੀ ਜੀ? ਗੋਲਡੀ ਆਉਣਾ ਚਾਹੀਦਾ ਜੀ। ਤੁਸੀਂ ਗੋਲਡੀ ਸਰਕਾਰ ਬਣਾਓ? ਪੱਕੀ ਗੱਲ ਜੀ? ਪੱਕੀ ਗੱਲ ਹੈ ਜੀ। ਗੋਲਡੀ ਜੀ ਕਿਉਂ, ਕਈ ਲੋਕ ਕਹਿੰਦੇ ਭਗਵੰਤ ਮਾਨ ਨੂੰ ਪਸੰਦ ਕਰਦੇ ਜੀ? ਨਹੀਂ ਨਹੀਂ, ਗੋਲਡੀ ਦਾ ਗੋਲਡਨ ਜੁਬਲੀ ਹੈ। ਝੰਡਾ ਤੁਸੀਂ ਅਕਾਲੀਆਂ ਦਾ ਲਾਇਆ? ਕੋਈ ਚੱਕਰ ਨਹੀਂ, ਫਿਰ ਕੀ ਹੋ ਗਿਆ? ਨਹੀਂ ਤਾਂ ਬਹੁਤ ਵੱਡਾ ਪ੍ਰਭਾਵ ਪੈਂਦਾ ਜੀ ਝੰਡੇ ਦਾ। ਨਹੀਂ ਨਹੀਂ ਕੋਈ ਚੱਕਰ ਨਹੀਂ। ਨਹੀਂ ਹੁਣ ਮੈਂ ਤੁਹਾਨੂੰ ਦੇਖਿਆ, ਮੈਂ ਅਕਾਲੀ ਦਲ ਤੋਂ ਪ੍ਰਭਾਵਿਤ ਹੋ ਗਿਆ ਜੀ। ਦੇਖੋ ਤੁਸੀਂ ਝੰਡਾ ਅਕਾਲੀ ਦਲ ਦਾ ਲਾਇਆ, ਗੱਲ ਤੁਸੀਂ ਕਾਂਗਰਸ ਦੀ ਕਰਦੇ। ਸਾਨੂੰ ਪੈਸੇ ਤਾਂ ਮਿਲਦੇ ਨੇਗੇ, ਕੱਲ੍ਹ ਨੂੰ ਦੇਵਾਂਗੇ, ਪਰਸੋਂ ਨੂੰ ਦੇਵਾਂਗੇ। ਗੋਲਡੀ ਵਾਲਾ ਇੱਥੇ ਖਾਂਦੇ ਹਾਂ, ਇੱਥੇ ਪੀਂਦੇ ਹਾਂ ਗੋਲਡੀ ਦੀ। ਅੱਛਾ ਜੀ। ਅੱਛਾ, ਕਿਹੜੀਆਂ ਕਿਹੜੀਆਂ ਮੰਗਾਂ ਹੋਣੀਆਂ ਚਾਹੀਦੀਆਂ ਧੂਰੀ ਜ਼ਿਲ੍ਹੇ, ਕੀ ਲੱਗਦਾ ਜੀ? ਮੰਗਾਂ ਤਾਂ ਸਾਡੀ ਕੀ ਹੈ, ਗਰੀਬ ਬੰਦੇ ਹਾਂ ਜੀ, ਕਿਤੇ ਕੰਮ ਕਾਰ ਮਿਲ ਜਾਏ ਜੀ, ਹੋਰ ਕੀ ਚਾਹੀਦਾ ਜੀ? ਕੰਮ ਕਾਰ ਵਧੀਆ ਚੱਲੀ ਜਾਂਦਾ ਵੈਸੇ? ਹਾਂ ਚਲੀ ਜਾਂਦਾ ਜੀ। ਤੁਹਾਨੂੰ ਕੀ ਲੱਗਦਾ ਅੰਕਲ ਜੀ? ਸਾਨੂੰ ਲੱਗਦਾ ਜੀ ਭਗਵੰਤ ਮਾਨ ਆਊਗਾ, ਪੱਕਾ ਐਨ ਆਊਗਾ, ਕਹਿ ਗਿਆ ਪੰਜਾਬ ਦੇ ਵਿੱਚ ਐਨ CM ਸਾਹਿਬ ਬਣਾਵਾਂਗੇ ਇਹਨੂੰ, ਕਹਿ ਗਿਆ ਬਣਾਵਾਂਗੇ ਇਹਨੂੰ। ਕਿਉਂ ਕਿਉਂ ਜੀ? ਸਾਡੇ ਕੰਮ ਪਹਿਲਾਂ ਵਧੀਆ ਹੁੰਦੇ ਆ ਰਹੇ ਨੇ ਜੀ। ਪਹਿਲਾਂ 2 ਵਾਰੀ ਭਗਵੰਤ ਮਾਨ MP ਬਣ ਚੁੱਕੇ ਜੀ, ਹੁਣ 3ਵੀ ਵਾਰੀ ਇਹਨੂੰ CM ਬਣਾਉਣਾ, ਸਾਡੀ ਪੱਕੀ ਮੰਗ ਹੋਈ ਵੀ ਆ। ਕੰਮ ਕਰੂਗਾ ਭਗਵੰਤ ਮਾਨ ਜੇ ਨਾ ਕੀਤਾ ਜੀ? ਕਰੂਗਾ ਜੀ, ਪੂਰਾ ਕਰੂਗਾ ਇਹਨੂੰ। ਅਜੇ ਜ਼ਿੰਮੇਵਾਰੀ ਦੇ ਚੁੱਕਿਆ ਸਾਨੂੰ ਪਹਿਲਾਂ, ਜੋ ਸੈਕਟਰੀ ਬਣਾਇਆ ਗਿਆ ਧੂਰੀ ਦਾ, ਜਿਹੜਾ ਮੁੰਡਾ ਮਰ ਗਿਆ ਸੀਗਾ ਉਹਦਾ ਬਾਪ, ਉਹਨੂੰ ਕਹਿ ਚੁੱਕੇ ਪਹਿਲਾਂ ਵੀ ਸਾਰੇ ਕੰਮ ਧੂਰੀ ਦੇ ਇਹਨੇ ਕਰਾ ਦਿੰਦੇ ਆਪ, ਵੀ ਮੈਂ ਆਵਾਂ ਅਤੇ ਨਾ ਆਵਾਂ, ਵੀ ਕੰਮ ਇੱਥੋਂ ਲੈ ਲਓ ਜਿੰਨਾ ਲੈਣਾ, ਭਗਵੰਤ ਮਾਨ ਨੇ ਕਹਿ ਚੁੱਕਿਆ। ਐਨ ਬਣਨਾ CM ਪੂਰਾ ਬਣੂਗਾ, ਡਟ ਕੇ ਬਣੂਗਾ ਇਹਨੂੰ। ਬਹੁਤ ਬਹੁਤ ਧੰਨਵਾਦ ਜੀ। ਸੋ ਹੋਰ ਵੀ ਅੱਗੇ ਮਾਰਕੀਟ ਦੇ ਵਿੱਚ ਆਪਾਂ ਜਾਂਦੇ ਹਾਂ ਅਤੇ ਲੋਕਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਮਿਲਦੇ ਹਾਂ ਲੋਕਾਂ ਦੀ ਰਾਏ ਜਿਹੜੀ ਉਹ ਲੈਂਦੇ ਹਾਂ। ਅੱਛਾ ਮਾਤਾ ਜੀ, ਤੁਹਾਨੂੰ ਕੀ ਲੱਗਦਾ ਆਮ ਆਦਮੀ ਪਾਰਟੀ ਵੀ ਆ ਕਾਂਗਰਸ? ਇੱਕ ਗੱਲ ਸੁਣੋ ਨਾ, ਮੈਂ ਮਾਤਾ ਭੈਣ ਜੀ, ਜੋ ਦੇਖੋ ਇੱਕ ਰਿਸਪੈਕਟ ਦਿੱਤੀ ਹੈ, ਜੋ ਵੀ ਸ਼ਬਦ ਵਰਤ ਰਿਹਾ ਤੁਹਾਡੀ ਇੱਜ਼ਤ ਲਈ ਵਰਤੇ ਆ ਜੀ ਆਪਾਂ ਨੇ, ਠੀਕ ਹੈ ਜੀ। ਤੁਸੀਂ ਕਿਹਦੇ ਬਾਰੇ ਪੁੱਛਣਾ ਚਾਹੁੰਦੇ ਹੋ? ਅਸੀਂ ਕਿਸੇ ਪਾਰਟੀ ਵੱਲੋਂ ਨਹੀਂ ਹੈਗੇ ਜੀ, ਅਸੀਂ ਪ੍ਰੈਸ ਵੱਲੋਂ ਹਾਂ ਜੀ, ਅਤੇ ਸਰਵੇ ਕਰ ਰਹੇ ਹਾਂ ਵੀ ਪੂਰੇ ਪੰਜਾਬ ਵਿੱਚ ਵਿਧਾਨ ਸਭਾ ਦੀਆਂ ਚੋਣਾਂ, ਅੱਗੇ 2-3 ਪਾਰਟੀਆਂ ਨੇ, ਇਸ ਵਾਰ 5-6 ਪਾਰਟੀਆਂ ਜੀ, ਅਤੇ ਇੱਕ ਗੱਲ ਹੋਰ ਦੱਸ ਦਿੰਦਾ, ਤੁਹਾਡੀ ਇੱਕ ਵੋਟ ਦੇ ਨਾਲ ਹੀ ਕੋਈ ਵੀ ਪਾਰਟੀ ਆ ਸਕਦੀ ਹੈ, ਇਸ ਕਰਕੇ ਸਾਡੀ ਧੂਰੀ ਦਾ ਵਿਕਾਸ ਹੋਣਾ ਚਾਹੀਦਾ ਹੈ ਨਾ। ਦਲਵੀਰ ਗੋਲਡੀ ਨੇ ਕੀਤਾ ਨਹੀਂ? ਦਲਵੀਰ ਗੋਲਡੀ ਨੇ ਕੀਤਾ, ਹਾਂ ਬਿਲਕੁਲ ਕੀਤਾ। ਹੁਣ ਭਗਵੰਤ ਮਾਨ CM ਚਿਹਰਾ ਐਲਾਨੇ ਨੇ, ਬਾਕੀ ਅੱਗੇ ਟਾਈਮ ਦੱਸੂਗਾ ਹਾਲਾਤ ਹੈ ਨਾ ਜਿਵੇਂ ਹੋਣਗੇ। ਇਹ ਗੱਲ ਹੈ, ਪੰਜਾਬ 'ਚ ਕਿਹਦੀ ਸਰਕਾਰ ਬਣਦੀ ਦੇਖਣਾ ਚਾਹੁੰਦੇ ਹੋ? ਇਹ ਤਾਂ ਹੁਣ ਕੀ ਕਹਿ ਸਕਦੇ ਹਾਂ, ਜਿਹਦੀ ਬਣੂਗੀ ਦੇਖੀ ਜਾਊਗੀ। ਅਸੀਂ ਤਾਂ ਪ੍ਰਾਈਵੇਟ ਕੰਮ ਕਰ ਰਹੇ ਹਾਂ, ਆਪਣੇ ਪ੍ਰਾਈਵੇਟ ਹੀ ਆ ਸਾਡੇ ਤਾਂ, ਦੇਖੋ ਫੈਮਿਲੀ 'ਚ ਕੋਈ ਸਰਕਾਰੀ ਨਹੀਂ ਹੈਗਾ। ਉਹ ਤਾਂ ਵੈਸੇ ਕੀ ਲੱਗਦਾ ਵੀ ਕਿਹੜੀਆਂ ਕਿਹੜੀਆਂ ਮੰਗਾਂ ਉੱਤੇ ਸਿਆਸਤ, ਕਿਹੜੀ ਕਿਹੜੀ ਮੰਗਾਂ ਉੱਤੇ ਸਰਕਾਰ ਬਣ ਜਾਂਦੀ, ਕਿਉਂਕਿ ਅੱਜ ਕੱਲ੍ਹ ਮੰਗਾਂ ਜਿਹੜੀਆਂ ਆਟਾ ਦਾਲ ਸਕੀਮ ਸਿਲੰਡਰ ਦੇ ਤੇ ਨਹੀਂ ਹੈਗੀਆਂ, ਕਿਉਂਕਿ ਅਸੀਂ ਤਾਂ ਜਨਰਲ ਕਾਸਟ ਨਾਲ ਸੰਬੰਧਿਤ ਆ, ਸਾਨੂੰ ਤਾਂ ਉਹ ਵੀ ਨਹੀਂ ਹੈ ਕਿ ਨਹੀਂ, ਸਾਨੂੰ ਤਾਂ ਕੁਛ ਨਹੀਂ, ਅਸੀਂ ਤਾਂ ਆਪਦਾ ਪ੍ਰਾਈਵੇਟ ਕੰਮ ਕਰਦੇ ਖਾਂਦੇ ਹਾਂ। ਵੋਟਾਂ ਤਾਂ ਦੇਖੀ ਜਾਊਗੀ ਜਿਹਨੂੰ ਪਾਵਾਂਗੇ ਟਾਈਮ, ਚਲੋ ਪ੍ਰਾਈਵੇਸੀ ਹੋ ਗਈ ਅਗਲੇ ਦੀ, ਵੋਟ ਜਿੱਥੇ ਮਰ ਜਾਓ। ਅਸਲ 'ਚ ਇੱਦਾਂ ਹੁੰਦਾ ਕਈ ਵਾਰ ਕੁਛ ਲੀਡਰ ਪਸੰਦ ਹੁੰਦੇ, ਪਾਰਟੀ ਨਹੀਂ ਪਸੰਦ ਹੁੰਦੀ, ਉਹਨਾਂ ਦੇ ਲੀਡਰ ਪਸੰਦ ਹੁੰਦੇ ਕੁਛ ਕੰਮ ਕਰਨ ਵਾਲੇ। ਅੱਛਾ ਠੀਕ, ਉੱਦਾਂ ਬੱਚਿਆਂ ਨਾਲ ਵੀ ਗੱਲ ਕਰ ਲੈਂਦੇ। ਸਤਿ ਸ਼੍ਰੀ ਅਕਾਲ ਜੀ, ਵੋਟ ਹੈਗੀ ਤੁਹਾਡੀ? ਨਹੀਂ। ਅੱਛਾ, ਕੀ ਲੱਗਦਾ ਤੁਸੀਂ ਵੀ ਸਿਆਸਤ ਨੂੰ ਦੇਖਦੇ, ਤੁਹਾਡੇ ਪੇਰੈਂਟਸ ਵੋਟਾਂ ਵਗੈਰਾ ਪਾਉਂਦੇ, ਅੱਜ ਕੱਲ੍ਹ ਤਾਂ ਆਮ ਰੌਲਾ ਜਿਹਾ ਪਿਆ ਵਾ, ਅਤੇ ਕੀ ਲੱਗਦਾ ਵੀ ਕਿੱਧਰ ਨੂੰ ਸਿਆਸਤ ਜਾ ਸਕਦੀ ਆ, ਭਗਵੰਤ ਮਾਨ ਆ ਸਕਦਾ ਜਾਂ ਦਲਵੀਰ ਗੋਲਡੀ? ਦਲਵੀਰ ਸਿੰਘ ਗੋਲਡੀ। ਕਿਉਂ ਦਲਵੀਰ ਸਿੰਘ ਗੋਲਡੀ ਕਿਉਂ? ਉਹਨਾਂ ਦੀ ਵੋਟਸ ਜ਼ਿਆਦਾ ਲੱਗਦੀ ਹੈ, ਲੋਕ ਉਹਨਾਂ 'ਤੇ ਜ਼ਿਆਦਾ ਟਰਸਟ ਕਰਨਾ ਚਾਹੁੰਦੇ। ਨਹੀਂ, ਭਗਵੰਤ ਮਾਨ 'ਤੇ ਨਹੀਂ ਕਰਨਾ ਚਾਹੁੰਦੇ ਜੀ, ਬਾਕੀ ਤਾਂ ਉਹਨਾਂ ਦੀ ਮਰਜ਼ੀ ਹੈ, ਉਹਨਾਂ ਦੀ ਕਿਸਮਤ ਹੈ। ਸੋ ਬੱਚਿਆਂ ਦਾ ਵੀ ਚੰਗਾ ਤਜਰਬਾ ਮਾਂ ਬਾਪ ਤੋਂ ਮਿਲ ਰਿਹਾ ਆ, ਤਾਂ ਕਹਿ ਸਕਦੇ ਹਾਂ ਕਿ ਜਿਹੜੀ ਇੱਕ ਇੱਕ ਹਰ ਇੱਕ ਬੰਦਾ ਇੱਕ ਇੱਕ ਘਰ ਦਾ ਨੌਕਰੀ 'ਚ ਤਾਂ ਹੋਣਾ ਚਾਹੀਦਾ ਨਾ, ਸਰਕਾਰੀ ਹੋ ਹੈ ਨਾ, ਹੁਣ ਦੇਖੋ ਪ੍ਰਾਈਵੇਟ ਕੰਮ ਨੇ ਸਾਡੇ। ਇੱਕ ਗੱਲ ਦੱਸਾਂ ਜੀ, ਜਿਹੜੇ ਸਰਕਾਰੀ ਵਾਲੇ ਵਿਚਾਰੇ ਉਹ ਵੀ ਧਰਨਾ ਲਾਉਂਦੇ, ਉਹਨਾਂ ਨੂੰ ਸੈਲਰੀ ਤਾਂ ਉਹੀ ਲਾਈ ਜਾਂਦੇ ਨੇ, ਮੇਰੀ ਗੱਲ ਸੁਣੋ, ਉਹਨਾਂ ਤਾਂ ਨਹੀਂ ਲਾਉਂਦੇ ਹੋਣੇ। ਇਹ ਮਾਤਾ ਜੀ ਤੁਸੀਂ ਗਲਤ ਗੱਲ ਕਹਿੰਦੇ, ਹੁਣ ਮੈਂ ਤੁਹਾਡੇ ਨਾਲ ਸੜਕ ਦੇ ਗੱਭੇ ਜਾ ਕੇ ਬਿਨਾਂ ਗੱਲ ਤੋਂ ਖੜ ਜੂੰਗਾ ਜਾਂ ਕੋਈ। ਮੇਰੀ ਗੱਲ ਸੁਣੋ, ਸਰਕਾਰੀ ਵਾਲਿਆਂ ਦੀ ਤਨਖਾਹ ਨਹੀਂ ਆਉਂਦੀ, ਕਈਆਂ ਦੀ ਰੁਕ ਜਾਂਦੀ ਆ, ਹੁਣ ਜਿਹੜੀ ਆਊਗੀ ਤਾਂ ਸਹੀ ਨਾ ਉਹਨਾਂ ਦੀ, ਅਸੀਂ ਤਾਂ ਪ੍ਰਾਈਵੇਟ ਕੰਮ। ਗੱਲ ਸੁਣੋ ਜੀ, ਅਸੀਂ ਲਹਿਰਾ ਗਾਗਾ ਜਾ ਕੇ ਆਏ ਸੀ, ਉੱਥੇ ਸਰਕਾਰੀ ਕਾਲਜ ਆ, 32 ਮਹੀਨੇ ਹੋ ਗਏ ਤਨਖਾਹ ਨਹੀਂ ਆਈ, ਬੰਦੇ ਧਰਨਾ ਲਾ ਕੇ ਬੈਠੇ, ਉਹ ਦੱਸੋ ਜਾਣਗੇ? ਹਾਂ ਮੈਂ ਲਹਿਰੀ ਜੋਬ ਕਰਦੀ। ਤੁਸੀਂ ਦੱਸੋ ਫਿਰ ਉਹ ਕਿਉਂ, ਮਤਲਬ ਮੈਂ ਉੱਥੇ ਨਹੀਂ ਹੈਗੀ, ਪਰ ਮੈਂ ਦੂਜੇ ਕਾਲਜ 'ਚ ਆ। ਤੁਸੀਂ ਕਹਿੰਦੇ ਬਿਨਾਂ ਗੱਲ ਤੋਂ ਧਰਨਾ ਲਾ ਲੈਂਦੇ, ਪਰ ਬਿਨਾਂ ਗੱਲ ਤੋਂ ਤਾਂ ਨਹੀਂ ਲਾਉਂਦੇ ਹੋਣੇ, ਕਿਉਂਕਿ ਕਿਸੇ ਨੂੰ ਆਪਣਾ
ਧੂਰੀ ਦਾ ਬੱਸ ਅੱਡੇ ਦੇ ਤੁਸੀਂ ਹਾਲਾਤ ਇਸ ਟਾਈਮ ਦੇਖ ਸਕਦੇ ਹੋ, ਧੂੜ ਕਿੰਨੀ ਉੱਡ ਕੇ ਸਾਡੇ ਵੱਲੋਂ ਹੀ ਆ ਰਹੀ ਹੈ, ਤਾਂ ਕਹਿ ਸਕਦੇ ਕਿ ਦਲਵੀਰ ਗੋਲਡੀ ਇੱਥੇ ਮੌਜੂਦਾ MLA ਰਹੇ ਨੇ ਅਤੇ ਬੱਸ ਅੱਡੇ ਦੇ ਹਾਲਾਤ ਤੁਸੀਂ ਦੇਖ ਲਓ ਕਿ ਇੱਥੇ ਕੋਈ ਕਿਸੇ ਤਰ੍ਹਾਂ ਦਾ ਬੱਸ ਅੱਡਾ ਨਹੀਂ, ਕੋਈ ਸਹੂਲਤ ਨਹੀਂ, ਸੜਕਾਂ ਕੱਚੀਆਂ ਨੇ, ਧੂੜ ਮਿੱਟੀ ਉੱਡ ਰਹੀ ਹੈ, ਤਾਂ ਜਿਹੜੇ ਵਿਕਾਸ ਦੀਆਂ ਜਿਹੜੇ ਦਾਅਵੇ ਕੀਤੇ ਜਾਂਦੇ ਕਿ ਵਿਕਾਸ ਬਹੁਤ ਜ਼ਿਆਦਾ ਕੀਤਾ ਗਿਆ, ਤਾਂ ਉਹਨਾਂ ਦੀਆਂ ਧੱਜੀਆਂ ਉੱਡਦੀਆਂ ਜਿਹੜੀਆਂ ਉਹ ਨਜ਼ਰ ਆ ਰਹੀਆਂ ਨੇ, ਤਾਂ ਤੁਸੀਂ ਇਸ ਟਾਈਮ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਧੂਰੀ ਸ਼ਹਿਰ ਦੇ ਵਿੱਚ ਖੜ੍ਹੇ ਹੋਏ ਹਾਂ। ਹਾਲਾਂਕਿ ਇੱਥੇ ਦਾ ਕੰਪੀਟੀਸ਼ਨ ਵੀ ਹਾਰ ਰਿਹਾ, ਤਾਂ ਹੁਣ ਜਿਹੜਾ ਆਉਣ ਵਾਲਾ MLA ਹੋਊਗਾ ਕੀ ਇਹ ਸਾਰਾ ਸੁਧਾਰ ਕਰ ਪਾਊਗਾ ਜਾਂ ਨਹੀਂ ਕਰ ਪਾਊਗਾ, ਤਾਂ ਇਹ ਸਾਰੀਆਂ ਸਵਾਲ ਜਿਹੜੇ ਆ ਉਹ ਸਰਕਾਰ ਦੇ ਉੱਤੇ ਉੱਠ ਰਹੇ ਆ। ਸਰਕਾਰ ਜਿਹੜੀ ਆ ਲੋਕਾਂ ਦੀਆਂ ਵੋਟਾਂ ਲੈਂਦੀ ਆ, ਲੋਕਾਂ ਕੋਲੋਂ ਟੈਕਸ ਜਿਹੜੇ ਲੋਕ ਭਰਦੇ ਆ, ਪਰ ਲੋਕਾਂ ਨੂੰ ਵੀ ਜਿਹੜੀਆਂ ਤੰਗੀਆਂ ਝੱਲਣੀਆਂ ਪੈਂਦੀਆਂ। ਸਰਕਾਰੀ ਨੁਮਾਇੰਦੇ ਤਾਂ ਵੱਡੀਆਂ ਵੱਡੀਆਂ ਗੱਡੀਆਂ 'ਚ ਬਹਿ ਕੇ ਜਿਹੜੇ ਕਦੇ ਉੱਧਰ ਨੂੰ ਚੱਲ ਜਾਂਦੇ ਆ ਜਾਂ ਉੱਧਰ ਨੂੰ ਚੱਲ ਜਾਂਦੇ, ਉਹਨਾਂ ਨੂੰ ਵਾਲਾ ਕੋਈ ਫਰਕ ਨਹੀਂ ਪੈਂਦਾ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿੰਨਾ ਬੁਰਾ ਹਾਲ ਆ ਇਸ ਟਾਈਮ ਧੂਰੀ ਦਾ, ਤਾਂ ਇੱਥੇ ਸੜਕਾਂ ਪੱਟੀਆਂ ਸੀਵਰੇਜ ਲਈ ਅਤੇ ਧੂੜ ਮਿੱਟੀ ਦੇ ਨਾਲ ਪਾਊਡਰ ਕਹਿ ਸਕਦੇ ਕਿ ਮੂੰਹ ਦੇ ਉੱਤੇ ਲੱਗ ਜਾਂਦਾ ਹੈ ਜੀ। ਤਾਂ ਅਜਿਹੇ ਹਾਲਾਤਾਂ ਦੇ ਵਿੱਚ ਲੋਕ ਕਿਸ ਤਰ੍ਹਾਂ ਕਿੰਨੀ ਮੁਸ਼ਕਲ ਨਾਲ ਸਰਵਾਈਵ ਕਰ ਰਹੇ ਨੇ, ਤਾਂ ਇਹ ਵੀ ਦੇਖਣ ਵਾਲਾ, ਸਰਕਾਰਾਂ ਨੂੰ ਇਸ ਚੀਜ਼ ਬਾਰੇ ਜ਼ਰੂਰ ਜਿਹੜਾ ਸੋਚਣਾ ਚਾਹੀਦਾ। ਤਾਂ ਦਲਵੀਰ ਗੋਲਡੀ ਵੀ ਮੌਜੂਦਾ MLA ਰਹੇ ਆ, ਪਰ ਇਹ ਜਿਹੜੇ ਵਿਕਾਸ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਉਹਦੇ ਵੱਲੋਂ ਕੀਤਾ ਗਿਆ, ਤਾਂ ਉਹ ਕਿਤੇ ਨਾ ਕਿਤੇ ਵੀ ਜਿਹੜਾ ਆ ਉਹ ਨਜ਼ਰ ਨਹੀਂ ਆ ਰਿਹਾ। ਤਾਂ ਲੋਕ ਜਿਹੜੇ ਆ ਨਿਰਾਸ਼ ਵੀ ਨਜ਼ਰ ਆ ਰਹੇ ਨੇ ਅਤੇ ਭਗਵੰਤ ਮਾਨ ਵੱਲੋਂ ਲੋਕਾਂ ਦਾ ਜਿਹੜਾ ਝੁਕਾਅ ਆ ਉਹ ਵੱਧਦਾ ਜਾ ਰਿਹਾ ਆ। ਤਾਂ ਅਸੀਂ ਇੱਥੇ ਧੂਰੀ ਦੇ ਵਿੱਚ ਹੋਰ ਵੀ ਲੋਕਾਂ ਨਾਲ ਮਿਲਦੇ ਹਾਂ, ਗੱਲਬਾਤ ਕਰਦੇ ਹਾਂ ਕਿ ਲੋਕ ਜਿਹੜੇ ਆ ਪੰਜਾਬ ਦੀ ਸਿਆਸਤ ਨੂੰ ਕਿਸ ਤਰ੍ਹਾਂ ਦੇਖ ਰਹੇ ਆ, ਕੀ ਸੋਚਦੇ ਪੰਜਾਬ ਦੁਆਰਾ। ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ? ਠੀਕ ਠਾਕ ਹੋ? ਠੀਕ ਆ ਜੀ। ਮਹਾਰਾਜ ਕੀ ਲੱਗਦਾ ਇੱਥੇ ਕਿਹੜਾ ਲੀਡਰ ਆਊਗਾ ਜੀ ਐਤਕੀ, ਫਿਰ ਕਿਹਨੂੰ ਜਿਤਾ ਰਹੇ ਹਾਂ? ਭਗਵੰਤ ਮਾਨ ਨੂੰ ਝਾੜੂ ਫੇਰਾਂਗੇ, ਝਾੜੂ ਕਹਤੇ ਜੀ, ਦੋਵੇਂ ਰਵਾਇਤੇ ਪਾਰਟੀਆਂ ਨੂੰ ਭਜਾਉਣਾ ਹੈਗਾ। ਨਹੀਂ ਕਿਉਂ, ਇਸ ਤਰ੍ਹਾਂ ਕਿਉਂ ਲੱਗਦਾ ਜੀ? ਇਹਨਾਂ ਲੱਗਦਾ 70 ਸਾਲਾਂ 'ਚ ਕੀਤਾ ਕੀ ਹੈ, 5 ਸਾਲ ਇਹਨਾਂ ਨੂੰ ਵੀ ਦੇਖ ਲਓ, ਜੇ ਨਹੀਂ ਕਰੂ 5 ਸਾਲ ਨੂੰ ਫੇਰ ਲਿਆਵਾਂਗੇ। 5 ਸਾਲ ਨੂੰ ਫਿਰ ਹੋਰ ਕਿਹੜੀ ਪਾਰਟੀ ਆ? 5 ਸਾਲ ਨੂੰ ਦੁਬਾਰੇ ਆਜੂ ਕਾਂਗਰਸ, ਹੋਰ ਕੀ ਹੈ? ਭਗਵੰਤ ਮਾਨ ਕਿਉਂ ਲੱਗਦਾ, ਭਗਵੰਤ ਮਾਨ ਨੇ ਅਜਿਹਾ ਕੀ ਕੀਤਾ ਜੀ? ਇਹਨਾਂ ਨੇ ਬੇਈਮਾਨੀ ਨਹੀਂ ਕੀਤੀ ਕੋਈ, ਇਮਾਨਦਾਰੀ ਦੇ ਕੰਮ ਕਰ ਰਹੇ ਨੇ। ਪਰ ਇਲਜ਼ਾਮ ਤੱਕ ਲੱਗਦੇ, ਕਹਿੰਦੇ ਟਿਕਟਾਂ ਵੀ ਵੇਚਦੇ ਆ ਆਪਾਂ, ਮਤਲਬ 7 ਸਾਲ ਹੋ ਗਏ MP ਰਹੇ ਨੇ, ਕੁਝ ਬਣਾਇਆ ਤਾਂ ਹੈ ਨਹੀਂ, ਉਹੀ ਘਰ ਹੈ ਉਹਦਾ, ਉਹੀ ਗੱਡੀ ਹੈ। ਨਹੀਂ, ਜਿਹੜੇ ਹੋਰ ਜਗ੍ਹਾ ਟਿਕਟਾਂ ਦੇ ਰਹੇ, ਆਸ਼ੂ ਬਾਂਗੜ ਵਰਗੇ, ਰੁਪਿੰਦਰ ਰੂਬੀ ਵੀ ਛੱਡ ਕੇ ਗਏ ਆ, ਉਹ ਇਲਜ਼ਾਮ ਲਗਾ ਰਹੇ ਸ਼ਰੇਆਮ ਪ੍ਰੈਸ ਵਿੱਚ ਆ ਕੇ। ਇਹਦਾ ਕਹਿਣ ਦੇ ਵਿੱਚ ਹੁੰਦਾ ਜੀ, ਵਿਰੋਧੀ ਪਾਰਟੀਆਂ ਹਰੇਕ ਕਹਿੰਦੀਆਂ ਹੁੰਦੀਆਂ। ਉਹ ਵੀ ਦਿਖਾ ਰਿਹਾ ਆਸ਼ੂ ਵਾਂਗੜ ਜੀ, ਕੁਛ ਤਾਂ ਕਹਿੰਦੇ ਹੁੰਦੇ ਨੇ। ਹਾਂਜੀ ਹਾਂ। ਅਤੇ ਅੱਛਾ, ਵੈਸੇ ਕੀ ਲੱਗਦਾ ਵੇ ਦਲਵੀਰ ਗੋਲਡੀ ਕਿਉਂ ਨਹੀਂ, ਕਿਹੜਾ ਵਿਕਾਸ ਦਾ ਅਜਿਹਾ ਕੰਮ ਰਹਿ ਗਿਆ? ਕੰਮ ਤਾਂ ਦਲਵੀਰ ਗੋਲਡੀ ਨੇ ਵਧੀਆ ਕੀਤੇ ਹੈ, ਫਿਰ ਝਾੜੂਗਾ ਤਾਂ ਫੇਰਨਾ ਜੀ। ਪਰ CM ਦਾ ਚਿਹਰਾ ਆ ਰਿਹਾ, ਨਵੀਂ ਪਾਰਟੀ ਲਿਆਉਣ ਨੂੰ ਖੁਸ਼ ਨੇ ਸਾਰੀ। ਵੈਸੇ ਮਤਲਬ ਨਵੀਂ ਪਾਰਟੀ ਵੈਸੇ ਆਉਣੀ ਚਾਹੀਦੀ ਆ, ਆਉਣੀ ਵੀ ਚਾਹੀਦੀ ਹੈ, ਕੰਮ ਵੀ ਕਰਨਗੇ ਜੀ, ਐਜੂਕੇਸ਼ਨ, ਮੈਡੀਕਲ, ਮੈਡੀਸਨ ਫ੍ਰੀ ਮਿਲੂ, ਕੋਈ ਤਾਂ ਹੱਲ ਕਰਨਗੇ। ਇਸੇ ਹਸਪਤਾਲ ਦੇ ਵਿੱਚ 20 ਦੁਕਾਨਾਂ ਹਸਪਤਾਲ ਦੇ ਮੂਹਰੇ ਨੇ, ਇੱਕ ਗੋਲੀ ਤੱਕ ਨਹੀਂ ਮਿਲਦੀ ਹਸਪਤਾਲ 'ਚ ਦਵਾਈ ਦੀ, ਲੋਕ ਆਸ ਭਗਵੰਤ ਮਾਨ 'ਤੇ ਇਸ ਕਰਕੇ ਰੱਖੀ ਬੈਠੇ ਆ ਕੇਜਰੀਵਾਲ। ਉਹ ਬਦਲਾਅ ਜਿਹੜਾ ਆ ਭਗਵੰਤ ਮਾਨ ਲੈ ਕੇ ਆ ਸਕਦੇ, ਲੈ ਕੇ ਆ ਸਕਦੇ ਭਗਵੰਤ ਮਾਨ ਜੀ। ਬਹੁਤ ਬਹੁਤ ਧੰਨਵਾਦ ਜੀ, ਤਾਂ ਲਿਆਊਗਾ ਜੀ। ਬਿਲਕੁਲ ਜੀ, ਬਿਲਕੁਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬਾਈ ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਜੀ? ਲੱਗਦਾ ਜੀ ਮਾਹੌਲ ਦੇ ਹਿਸਾਬ ਨਾਲ ਤਾਂ ਝਾੜੂ ਦੀ ਹਵਾ ਗਈ ਫੁੱਲ ਬਟਾ ਫੁੱਲ। ਅੱਛਾ ਜੀ, ਹਵਾ ਤਾਂ ਪਿਛਲੀ ਵਾਰ ਸੀ ਪਰ 22 ਸੀਟਾਂ 'ਤੇ ਰਹਿ ਗਿਆ ਜੀ। ਨਹੀਂ ਜੀ, ਪਿਛਲੀ ਵਾਰ ਇਹ ਹਵਾ ਨਹੀਂ ਹੈਗੀ ਜੀ, ਜਿਹੜੀ ਹੈਗੀ ਜੀ ਬਦਲਾਓ ਵਾਲੀ ਹਵਾ ਹੈਗੀ। ਭਗਵੰਤ ਮਾਨ ਕਰਕੇ ਐਤਕੀ ਹਵਾ ਜ਼ਿਆਦਾ ਤੇਜ਼? ਭਗਵੰਤ ਮਾਨ ਕਰਕੇ ਲਾ ਲਓ, ਜਿਹੇ ਵੈਸੇ ਵੀ ਲੋਕ ਦੁਖੀ ਨੇ ਦੋ ਸਰਕਾਰਾਂ ਤੋਂ। ਅੱਛਾ ਜੀ। ਕਾਂਗਰਸ ਨੇ ਵੀ ਕੀ ਦਿੱਤਾ? ਦੁਖੀ ਦੁਖੀ ਕਿਉਂ ਨੇ? ਕਾਂਗਰਸ ਤਾਂ ਵੱਡੇ ਵੱਡੇ ਦਾਅਵੇ ਕਰਦੀ, ਅਕਾਲੀ ਦਲ ਵੀ ਵੱਡੇ ਵੱਡੇ ਦਾਅਵੇ ਕਰਦੇ। ਹਾਂ, ਉਹਨੂੰ ਦਾਅਵੇ ਕੀ ਕਰਦਾ ਹੁਣ? ਅਸੀਂ ਤਾਂ ਦੇਖੋ ਆ ਗੱਡੀਆਂ ਵਾਲਿਆਂ, ਅਸੀਂ ਤਾਂ ਕਮਾ ਕੇ ਖਾਣਾਗਾ। ਆਹ ਖੜੀਆਂ ਨੇ ਗੱਡੀਆਂ, ਉਹ ਤੱਕ ਲੈਣ ਲਾਈਨ ਸਵੇਰ ਦੀਆਂ। ਟਰਾਂਸਪੋਰਟ ਬਾਰੇ ਅੱਜ ਤੱਕ ਕੋਈ ਕਾਂਗਰਸ ਸਰਕਾਰ ਨੇ ਮੁੱਦਾ ਚੱਕਿਆ ਹੀ ਨਹੀਂ। ਟਰਾਂਸਪੋਰਟ ਹੈਗੀ ਜਿਹੜੀ, ਜਿੱਥੋਂ ਅਸੀਂ ਡਬਲ ਟੈਕਸ ਬਹਿ ਰਹੇ ਸਾਨੂੰ, ਪਹਿਲਾਂ ਤਾਂ ਰੋਡ 'ਤੇ ਚੱਲਣਾ ਸਰਕਾਰ ਟੈਕਸ ਲੈਣ ਦੀ ਹੱਥੋਂ, ਉਦੋਂ ਬਾਅਦ ਸਾਡੇ ਰਸਤੇ ਟੂਲ ਟੈਕਸ ਆ ਜਾਂਦੇ ਨੇਗੇ, ਠੀਕ ਹੈ ਜੀ। ਡਬਲ ਟੈਕਸ ਸਰਕਾਰ ਸਭ ਤੋਂ ਵਸੂਲ ਰਹੀ ਹੈਗੀ, ਡਬਲ ਟੈਕਸ ਵੀ ਸਰਕਾਰ ਨੇ ਸਾਡੇ ਵਾਸਤੇ ਕੁਛ ਕੀਤਾ ਹੀ ਨਹੀਂ, ਸਾਡੇ ਵਾਸਤੇ ਕੀ ਸਰਕਾਰ ਨੇ ਕਿਸੇ ਵਾਸਤੇ ਵੀ ਨਹੀਂ ਕੁਛ ਕੀਤਾ। ਟੂਲ ਟੈਕਸ ਸੈਂਟਰ ਸਰਕਾਰ ਦੇ ਅੰਡਰ ਚੱਲਦੀ? ਨਹੀਂ, ਸੈਂਟਰ ਸਰਕਾਰ ਦੇ ਅੰਦਰ ਕਿਉਂ ਨਹੀਂ ਆ? ਜਿਹੜਾ ਸੰਗਰੂਰ ਵਾਲਾ ਟੂਲ ਟੈਕਸ ਲੱਗਿਆ ਹੈ, ਸੈਂਟਰ ਦਾ ਥੋੜ੍ਹੀ ਆ ਇਹ, ਪੰਜਾਬ ਸਰਕਾਰ ਦੇ ਅੰਡਰ ਹੈ। ਨਹੀਂ, ਸੈਂਟਰ ਸਰਕਾਰ ਇੱਥੋਂ ਸਰ ਜੀ 13 ਕਿਲੋ, ਇੱਥੋਂ 13 ਕਿਲੋਮੀਟਰ ਸੰਗਰੂਰ ਹੈ ਮਹਾਰਾਜ, ਇੱਥੋਂ 13 ਕਿਲੋਮੀਟਰ ਸੰਗਰੂਰ ਹੈ, 600 ਰੁਪਏ ਸਾਡਾ ਕਿਰਾਇਆ ਹੁੰਦਾ, 80 ਰੁਪਏ ਸਾਨੂੰ ਟੂਲ ਦੇ ਕਟਾਉਣੇ ਪੈਂਦੇ ਨੇ, ਉਦੋਂ ਬਾਅਦ ਤੇਲ ਖਰਚਾ, ਉੱਧਰ ਟੈਕਸ ਜਾਂਦਾ ਸਰਕਾਰੀ ਖਾਤੇ 'ਚ, ਸਾਡੇ ਪੱਲੇ ਬਚਿਆ ਕੀ? ਸਾਡੇ ਪੱਲੇ ਕੁਛ ਨਹੀਂ ਪਿਆ, ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ।
ਹੁਣ ਇਹ ਸਰਕਾਰ ਕਹਿੰਦੀ ਵੀ ਅਸੀਂ ਐਂ ਕਰਾਂਗੇ ਵਾਹ ਕਰਾਂਗੇ, ਪਹਿਲਾਂ ਕਾਂਗਰਸ ਕਹਿੰਦੀ ਅਸੀਂ ਐਂ ਕਰ ਦਾਂਗੇ, ਆਪਣੇ ਕੈਪਟਨ ਸਾਹਿਬ ਨੇ ਕਹਿ ਦੀਗੇ ਵੀ ਅਸੀਂ ਇੰਨਾ ਕਰ ਦਾਂਗੇ, ਇਹ ਕਰਦੇ ਬਹੁਤ ਕਰਦੇ, ਉਹ ਦੇਖ ਲਿਆ ਉਹਨੇ ਨਹੀਂ ਕੁਛ ਕੀਤਾ, ਹੁਣ ਇਹ ਕਹਿ ਰਹੇ ਦੋਏ ਭਗਵੰਤ ਮਾਨ ਅਤੇ ਕੇਜਰੀਵਾਲ, ਇੱਕ ਵਾਰ ਦੇਖਣ ਦਾ ਫਰਜ਼ ਬਣਦਾ ਨਾ ਆਪਣਾ। ਬਿਲਕੁਲ ਜੀ ਬਿਲਕੁਲ, ਦੇਖਣ ਦਾ ਫਰਜ਼ ਬਣਦਾ। ਸੋ ਬਾਈ ਦਾ ਕਹਿਣਾ ਕਿ ਨਵੀਂ ਪਾਰਟੀ ਨੂੰ ਇੱਕ ਵਾਰੀ ਮੌਕਾ ਜਿਹੜਾ ਆ ਉਹ ਜ਼ਰੂਰ ਦੇਣਾ ਚਾਹੀਦਾ ਆ, ਦੇਖਣ ਦਾ ਫਰਜ਼ ਜਿਹੜਾ ਉਹਨਾਂ ਨੂੰ ਬਣਦਾ ਕਿ 5 ਸਾਲਾਂ 'ਚ ਕੀ ਕਰਦੇ। ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ। ਕਿਹੜੀਆਂ ਕਿਹੜੀਆਂ ਮੁਸ਼ਕਲਾਂ ਆਉਣੀਆਂ ਜੀ? ਮੁਸ਼ਕਲਾਂ ਤਾਂ ਸਾਡੀਆਂ ਤਾਂ ਮੁਸ਼ਕਲਾਂ ਹੀ ਰਹਿੰਦੀਆਂ ਨੇ ਗਰੀਬ ਬੰਦਿਆਂ ਦੀਆਂ। ਫਿਰ ਵੀ ਕਿਹੜੀ ਕਿਹੜੀ ਜੀ ਮੁਸ਼ਕਲਾਂ ਹੀ ਨੇ ਜੀ? ਸਾਨੂੰ ਆਟਾ ਦਾਲ ਦੇ ਕੇ ਸਕੀਮਾਂ ਆ, ਸਾਲ ਭਰ ਕੁਛ ਪੁੱਛਦਾ ਨਹੀਂ ਕਿਸ ਦਾ ਨਹੀਂ, ਬਾਕੀ ਨਾਲੀਆਂ ਗਲੀਆਂ ਨੇ ਆਹੀ ਕੁਛ ਆ ਜੀ ਸਾਡੇ ਨਾਲ, ਤਾਂ ਆਹੀ ਹੁੰਦਾ। ਨਹੀਂ ਕਹਿੰਦੇ ਕਾਂਗਰਸ ਵੀ ਵੱਡੇ ਦਾਅਵੇ ਕਰਦੀ, ਜੇ ਗੱਲ ਕਰ ਲਈ ਆਪਾਂ ਅਕਾਲੀ ਦਲ ਦੀ, ਉਹ ਕਹਿੰਦੇ ਸੜਕਾਂ ਗਲੀਆਂ ਨਾਲੀਆਂ ਦਾ ਕੰਮ ਅਸੀਂ ਕਰਵਾਇਆ। ਦੋਵੇਂ ਪਾਰਟੀਆਂ ਸ਼ੁਰੂ ਤੋਂ ਹੀ ਆ ਰਹੀਆਂ ਨੇ, 70 ਸਾਲ ਹੋ ਗਏ ਜੀ ਇਹਨਾਂ ਨੂੰ ਇਹੀ ਕਰ ਰਹੀਆਂ ਨੇ। ਅਤੇ ਹੁਣ ਕੀ ਲੱਗਦਾ ਹੁਣ ਕੀ ਹੋਣਾ ਚਾਹੀਦਾ ਜੀ? ਮਾਹੌਲ ਦੇ ਹਿਸਾਬ ਨਾਲ ਵੋਟ ਪਾਵਾਂਗੇ ਜੀ। ਹਾਂਜੀ ਬਾਈ, ਤੁਹਾਨੂੰ ਕੀ ਲੱਗਦਾ ਜੀ? ਸਤਿ ਸ਼੍ਰੀ ਅਕਾਲ ਜੀ। ਲੱਗਦਾ ਤਾਂ ਜੀ ਇਸ ਵਾਰ ਬਦਲਾਅ ਹੋਣਾ ਚਾਹੀਦਾ। ਦੇਖੋ ਕਿਉਂਕਿ ਜਿਹੜੀਆਂ ਸਰਕਾਰਾਂ ਨੇ ਅਕਾਲੀ ਦਲ ਅਤੇ ਕਾਂਗਰਸ, 70 ਸਾਲ 5 ਸਾਲ ਅਕਾਲੀ ਆਉਂਦੇ ਨੇ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਬਣਦੀ ਆ, ਉਹੀ ਗਲੀਆਂ ਨਾਲੀਆਂ ਦੁਬਾਰੋਂ ਪੱਟ ਕੇ ਫੇਰ ਬਣਦੀਆਂ ਨੇ। ਕੋਈ ਯੂਥ ਬਾਰੇ ਨਹੀਂ ਸੋਚ ਰਿਹਾ, ਕੋਈ ਟਰਾਂਸਪੋਰਟ ਬਾਰੇ ਨਹੀਂ ਸੋਚ ਰਿਹਾ। ਸਾਡੀਆਂ ਜਿਵੇਂ ਅਸੀਂ ਕਮਾ ਕੇ ਕਰਕੇ ਖਾਣ ਵਾਲੇ ਬੰਦੇ ਆਂਗੇ, ਅਸੀਂ ਜੇ ਮਤਲਬ ਸਾਨੂੰ ਕੰਮ ਮਿਲੂਗਾ ਤਾਂ ਸਾਡੇ ਘਰ ਰੋਟੀ ਪੱਕੂਗੀ, ਠੀਕ ਆ ਜੀ। ਅਸੀਂ ਸਵੇਰੇ ਆ ਕੇ ਉਹਦੇ ਖੜ੍ਹ ਜਾਂਦੇ ਹਾਂ, ਕੋਈ ਕੰਮ ਨਹੀਂ, ਕੋਈ ਕਾਰ ਨਹੀਂ, ਬਸ ਉਹੀ ਸਵੇਰੇ ਆ ਕੇ ਸ਼ਾਮ ਨੂੰ ਘਰ ਚਲ ਜਾਂਦੇ ਹਾਂ, ਭੁੱਖੇ ਮਰਨ ਵਾਲਾ ਕੰਮ ਹੋਇਆ ਪਿਆ ਜੀ। ਅੱਛਾ ਭਾਜੀ, ਇਹ ਮਤਲਬ ਕਿ ਜਿਹੜੇ ਤੁਸੀਂ ਕਹਿੰਦੇ ਵੀ ਮਤਲਬ ਇੰਨੇ ਹਾਲਾਤ ਮਾੜੇ ਹੁੰਦੇ ਜਾ ਰਹੇ ਆ, ਜੇ ਅੱਜ ਤੋਂ ਪਹਿਲਾਂ ਦੇਖ ਲਈਏ ਸੈਂਟਰ ਦੇ ਵਿੱਚ BJP ਸਰਕਾਰ ਆ, 2017 ਤੋਂ ਪਹਿਲਾਂ ਦੀ ਆਪਾਂ ਗੱਲ ਕਰ ਲਈਏ, ਤਾਂ ਪਹਿਲਾਂ ਕੰਮ ਕਿੱਦਾਂ ਦਾ ਚੱਲਦਾ ਸੀ, ਹੁਣ ਕਿੰਨਾ ਕੁ ਫਰਕ ਆ? ਨਹੀਂ ਸਰ, ਸਾਡਾ ਤਾਂ ਉਹੀ ਹਾਲ ਆ ਜੀ। ਦੇਖੋ ਅਸੀਂ ਤਾਂ ਕਿਰਤੀ ਬੰਦੇ ਹਾਂ ਜੀ, ਇਹ ਜਿਹੜੇ ਹੁਣ ਕੋਈ MLA ਲਾ ਲਓ ਚਾਹੇ ਕੋਈ MP ਲਾ ਲਓ, ਲੋਕਾਂ ਤੱਕ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਜੀ, ਇਹਨਾਂ ਨੇ ਆਪਦੇ ਢਿੱਡ ਭਰਨੇ ਨੇ, ਠੀਕ ਹੈ ਨਾ ਜੀ। ਇਹ ਤਾਂ ਬਸ ਆਹ 15-20 ਦਿਨ ਹੁੰਦਾ ਵੀ ਚਲੋ ਜੀ ਲੋਕਾਂ ਦੇ ਪੈਰੀ ਹੱਥ ਲਾਉਂਦੇ ਆ ਜਾ ਕੇ, ਉਹਨਾਂ ਨੂੰ ਮਿਲਦੇ ਆ ਜਾ ਕੇ, ਉਸ ਤੋਂ ਬਾਅਦ ਕੋਈ ਨਹੀਂ ਜੀ ਪੁੱਛਦਾ। ਕੋਈ ਦਿਹਾੜੀਦਾਰ ਲਾ ਲਓ ਬੰਦਾ, ਉਹਨੇ ਸਵਾਲ ਕਰਦੇ ਆ ਉਹਨਾਂ ਨੂੰ ਬਈ ਤੁਸੀਂ ਵੋਟਾਂ ਨੇੜੇ ਆ ਜਾਂਦੇ, ਉੱਦਾਂ ਤੁਸੀਂ ਬਾਂਦੇ? ਬਿਲਕੁਲ ਸਰ, ਕਰਦੇ ਆ ਜੀ। ਪਰ ਉਹਨਾਂ ਦਾ ਵੀ ਆਹੀ ਜਵਾਬ, ਕੋਈ ਨਾ ਜੀ ਸਾਨੂੰ ਇਸ ਵਾਰ ਮੌਕਾ ਦਿਓ, ਅੱਗੇ ਫਿਰ ਕਰਾਂਗੇ, ਕਰਾਂਗੇ ਤੁਹਾਡੇ ਵਾਸਤੇ, ਪਰ ਕਰਦਾ ਕੋਈ ਨਹੀਂ। ਹੁਣ ਅਸੀਂ ਸਰ ਰੋਡ 'ਤੇ ਚੱਲਣਾ ਟੈਕਸ ਦਿੰਦੇ ਹਾਂ ਜੀ 2000 ਰੁਪਏ 3 ਮਹੀਨਿਆਂ ਦਾ, ਉਸ ਤੋਂ ਬਾਅਦ ਬਕਾਇਦਾ ਟੂਲ ਟੈਕਸ ਦਿੰਦੇ ਹਾਂ ਜੀ, ਨਾਲੇ ਸਾਡੀਆਂ ਗੱਡੀਆਂ ਦੇ ਕਾਗਜ਼ ਫੁੱਲ ਹੁੰਦੇ ਨੇ ਜੀ। ਕਾਹਦੇ ਵਾਸਤੇ ਟੂਲ ਟੈਕਸ ਲਾਏ ਨੇ ਜੀ? ਜਦੋਂ ਅਸੀਂ ਰੋਡ ਟੈਕਸ ਸਰਕਾਰ ਨੂੰ ਦੇ ਰਹੇ ਹਾਂ, ਟੂਲ ਟੈਕਸ ਕਾਹਦੇ ਵਾਸਤੇ ਲੱਗ ਰਹੇ ਨੇ ਜੀ? ਤੁਸੀਂ ਆਹ ਝਾਤੀ ਮਾਰੋ ਵੀਰ ਜੀ, ਕਿੰਨੀਆਂ ਗੱਡੀਆਂ ਖੜੀਆਂ ਨੇ ਸਿਰਫ ਬੇਰੁਜ਼ਗਾਰੀ ਕਾਰਨ। ਜੇ ਗੱਡੀਆਂ ਚੱਲਣਗੀਆਂ ਸਾਨੂੰ ਕੰਮ ਨੂੰ, ਤਾਂ ਸਾਡੇ ਬੱਚੇ ਪੜ੍ਹਨਗੇ ਜੀ। ਇਹ ਲੀਡਰ ਆਉਂਦੇ ਨੇ ਦਾਅਵੇ ਕਰਕੇ ਮੁੜ ਜਾਂਦੇ ਨੇ ਜੀ। ਭਾਅ ਜੀ, ਅੱਛਾ ਮੈਂ ਜ਼ਿਆਦਾ ਟਰਾਂਸਪੋਰਟ ਬਾਰੇ ਨੌਲੇਜ ਨਹੀਂ ਰੱਖਦਾ, ਕੀ ਲੱਗਦਾ ਕੰਮ ਕਿਸ ਤਰ੍ਹਾਂ ਮਿਲ ਸਕਦਾ, ਅਜਿਹਾ ਕੀ ਹੋਣਾ ਚਾਹੀਦਾ ਜੀ? ਕੰਮ ਤਾਂ ਸਰ ਇੰਡਸਟਰੀ ਦਿਨੋਂ ਦਿਨ ਬੰਦ ਹੋਈ ਜਾਂਦੀ ਹੈ ਜੀ। ਇੰਡਸਟਰੀ ਚੱਲੂਗੀ ਠੀਕ ਆ ਤਾਂ ਕੰਮ ਮਿਲੂ, ਟਰਾਂਸਪੋਰਟ ਚੱਲੂ। ਟਰਾਂਸਪੋਰਟ ਦਾ ਇੰਨਾ ਬੁਰਾ ਹਾਲ ਹੋ ਪਿਆ, ਡੀਜ਼ਲ ਮਹਿੰਗੇ ਹੋਈ ਜਾਂਦੇ ਨੇ ਜੀ, ਕਿਰਾਏ ਘਟੀ ਜਾਂਦੇ ਨੇ, ਦਿਨੋਂ ਦਿਨ ਘਟੀ ਜਾਂਦੇ ਨੇ ਜੀ, ਕਿਉਂਕਿ ਨਵੀਆਂ ਗੱਡੀਆਂ ਆ ਜਾਂਦੀਆਂ ਨੇ, ਪੁਰਾਣੇ ਵਾਹਨ ਚੱਲੀ ਜਾਂਦੇ ਨੇ, ਗੱਡੀਆਂ ਵੱਧ ਰਹੀਆਂ ਨੇ, ਪਰ ਕੰਮ ਉੱਥੇ ਹੀ ਖੜੇ ਨੇ ਜੀ। ਕੰਮ ਤਾਂ ਉੱਥੇ, ਜੇ ਇੰਡਸਟਰੀ ਉੱਤਾਂ ਕੰਮ ਚੱਲੂਗੀ ਜੀ, ਕੰਮ ਤਾਂ ਉੱਥੇ ਖੜੇ ਨੇ ਨਾ ਜੀ, ਟਰਾਂਸਪੋਰਟ ਵੱਧ ਰਹੀ ਆ, ਇਸ ਕਰਕੇ ਜੀ ਬਹੁਤ ਸਾਨੂੰ ਬੁਰਾ। ਸਰਕਾਰਾਂ ਨੂੰ ਬਿਲਕੁਲ ਬਾਈ ਦਾ ਕਹਿਣਾ, ਸਰਕਾਰਾਂ ਨੂੰ ਸੋਚਣ ਦੀ ਲੋੜ ਆ, ਲੋਕਾਂ ਕੋਲੋਂ ਵੋਟਾਂ ਵੀ ਲੈਂਦੇ ਨੇ, ਬੇਸ਼ੱਕ ਪਰਦੇ ਪਿੱਛੇ ਪਤਾ ਨਹੀਂ ਕੀ ਹੁੰਦਾ ਆ, ਪੈਸੇ ਕੋਈ ਖਾਂਦਾ ਜਾਂ ਨਹੀਂ ਖਾਂਦਾ, ਪਰ ਇੱਕ ਗੱਲ ਇਹ ਵੀ ਸੋਚਣ ਦੀ ਕਿ ਲੋਕਾਂ ਬਾਰੇ ਸੋਚਣਾ ਵੀ ਚਾਹੀਦਾ, ਰੁਜ਼ਗਾਰ ਵੀ ਦੇਣਾ ਚਾਹੀਦਾ, ਦਾਲ ਫੁਲਕਾ ਤਾਂ ਘਰ ਦਾ ਘੱਟੋ ਘੱਟ ਚੱਲੇ। ਬਾਈ ਕੀ ਲੱਗਦਾ ਤੁਹਾਨੂੰ ਜੀ? ਇਸ ਵਾਰ ਤਾਂ ਜੀ ਝਾੜੂ ਨੂੰ ਹੀ ਵੋਟ ਪਾਵਾਂਗੇ ਜੀ, ਸਰਕਾਰ ਬਦਲ ਕੇ ਦੇਖਾਂਗੇ ਜੀ, ਕਿਉਂ ਇਹਨਾਂ ਨੇ ਤਾਂ ਕੀਤਾ ਨਹੀਂ ਕੁਛ ਵੀ ਨਹੀਂ, ਨਾ ਕਾਂਗਰਸ ਨੇ ਕੀਤਾ ਜੀ, ਨਾ ਅਕਾਲੀਆਂ ਨੇ ਕੀਤਾ ਜੀ, ਇਸ ਕਰਕੇ ਝਾੜੂ ਨੂੰ ਵੋਟ ਪਾਵਾਂਗੇ ਜੀ। ਨਾਲੀਆਂ ਸੜਕਾਂ ਦਾ ਕੁਛ ਨਹੀਂ ਕਹੇ, ਤਾਂ ਦੇਖੋ ਮੁਬਲੀ 'ਚ ਗੱਲ ਆ ਗਈ, ਦੇਖੋ ਨਾਲੀ ਸੜਕਾਂ 'ਤੇ ਕਿੰਨਾ ਕੀ ਖਰਚਾ ਆ ਜਾਂਦਾ ਇਹਨਾਂ ਨੂੰ, ਬਦਲਾਅ ਚਾਹੁੰਦੇ ਨੇ ਜੀ, ਅਸੀਂ ਤਾਂ ਬਦਲਾਅ ਚਾਹੁੰਦੇ ਹਾਂ ਬਸ। ਹਾਂਜੀ ਬਾਈ, ਤੁਸੀਂ ਕੀ ਕੰਮ ਕਰਦੇ ਹੋ? ਮੈਂ ਵੀ ਡਰਾਈਵਰ ਹਾਂ ਜੀ। ਅੱਛਾ ਬਾਈ, ਡਰਾਈਵਰਾਂ ਦੀ ਜ਼ਿੰਦਗੀ ਬੜੀ ਬੁਰਾ ਹਾਲ, ਸਾਨੂੰ ਪਤਾ ਹੈ ਕਿ ਅਸੀਂ ਵੀ ਸਾਡੇ ਵੀ ਕਈ ਰਿਸ਼ਤੇਦਾਰਾਂ ਵਿੱਚ ਹੈਗੇ ਆ, ਕਿਤੇ ਲੰਬੇ ਰੂਟ 'ਤੇ ਚੱਲ ਜਾਂਦੇ ਬੁਰਾ ਹਾਲ ਹੋ ਜਾਂਦਾ ਆ, ਕਿਤੇ ਜਾਣਾ ਕਿਤੇ ਆਉਣਾ ਨਾ, ਕਿਸ ਤਰ੍ਹਾਂ ਦੀ ਜ਼ਿੰਦਗੀ ਲੰਘ ਰਹੀ ਹੈ ਜੀ? ਔਖੀ ਲੰਘਦੀ ਆ ਜੀ, ਵਧੀਆ ਨਹੀਂ। ਅਤੇ ਉੱਪਰ ਜਦੋਂ ਲੋਡ ਪੈਂਦਾ ਸਰਕਾਰਾਂ ਮਾੜੀਆਂ ਆ ਜਾਂਦੀਆਂ, ਫਿਰ ਹੋਰ ਜ਼ਿਆਦਾ ਬੁਰਾ ਹਾਲ ਹੁੰਦਾ ਜੀ। ਹੁੰਦਾ ਜੀ, ਸਰਕਾਰਾਂ ਸਾਡੇ ਵਾਸਤੇ ਸਾਰੀਆਂ ਮਾੜੀਆਂ ਨੇ ਜੀ, ਜਿਹੜੀ ਸਰਕਾਰਾਂ ਦੀਆਂ ਟੈਕਸ ਵਧਾਉਂਦੀ ਜਾਂਦੀ ਹੈ, ਖਰਚੇ ਸਾਡੇ ਉਹ ਵਧੀ ਜਾਂਦੇ ਨੇ, ਦਿਨੋਂ ਦਿਨ ਵੱਧਦੇ ਨੇ, ਜਿਹੜੀ ਮਰਜ਼ੀ ਸਰਕਾਰ ਆ ਜਾਵੇ, ਕਾਂਗਰਸ ਆ ਜਾਵੇ, ਆਪ ਆ ਜਾਵੇ, ਅਕਾਲੀ ਆ ਜਾਣਾ। ਮਹੀਨੇ ਦਾ ਕਿੰਨਾ ਕੁ ਭਾਅ ਜੀ ਕਮਾ ਲੈਂਦੇ ਹੋ? ਕਮਾਉਣਾ ਕਿਹੜਾ ਜੀ, ਐਂ ਮੰਨੋ ਅਸੀਂ ਦਿਹਾੜੀ ਵਾਲਿਆਂ ਨੂੰ ਮਾੜੇ ਹਾਂ, ਜੇ ਦਿਹਾੜੀ
टैक्स भी कटदियां ने, रोड टैक्स भी लगता। किड्डी वड्डी गल मैं फिर तुहानूं दस देना चाहुंदा, असीं भी रोड उत्ते चलदे आ तां कई जगह सड़कां भी नहीं बणियां होंदियां, टोल टैक्स भी कट्टे जांदे आ, उस तों अलग भी रोड टैक्स जिहड़ा लिया जांदा, सरकार डबल डबल टैक्स लै रही है। तां इहदा की कारण आ, लोकां दी इन्नी ज़्यादा लुट जिहड़ी आ उह सरकार क्यों करदी आ? सो आ जाओ आपां होर अगे चलदे आ, होर लोकां दीआं मुश्किलां सुणदे आ ते सरकार तक इहनां दी आवाज़ पहुँचाउण दी कोशिश करदे आ। सो बेनरा पिंड दे विच आपां पहुँच चुके ते बापू जी साडे नाल जुड़े हुए, गल करांगे। सत श्री अकाल बापू जी, खड़े हो जाऊंगे बापू जी। सत श्री अकाल बापू जी। सत श्री अकाल भाई। बापू जी की लग रहा इत्थे बड़ा रौला पै रहा इस टाइम, जिहड़ी सारे हलकियां दी निगाह जिहड़ी आ ਉਹ ਧੂਰੀ ਹਲਕੇ 'ਤੇ ਟਿੱਕੀ ਹੋਈ ਆ, ਵੀ ਧੂਰੀ ਵਿੱਚ ਦਲਵੀਰ ਗੋਲਡੀ ਆਊਗਾ ਜਾਂ ਭਗਵੰਤ ਮਾਨ, ਕੀ ਲੱਗਦਾ ਕੌਣ ਆ ਸਕਦਾ ਜੀ? ਦੇਖੋ ਜੀ ਮੇਰੀ ਗੱਲ ਸੁਣੋ, ਜਿਹੜਾ ਗੋਲਡੀ ਆ, ਗੋਲਡੀ ਸਾਡੇ ਜਮਨੀ ਆ ਕੇ ਖੜਿਆ ਹੈ। ਹਾਂਜੀ, ਗੋਲਡੀ ਸਾਡੇ ਵੇਲੇ ਬਿਲਕੁਲ ਨਹੀਂ ਆਇਆ, ਉਹਨੇ 5 ਸਾਲਾਂ 'ਚ ਸਾਡਾ ਕੁਛ ਨਹੀਂ ਕਰਿਆ ਹੈ, ਇਸ ਕਰਕੇ ਅਸੀਂ ਭਗਵੰਤ ਮਾਨ ਨੂੰ ਕਿੰਨੀ ਜਾ ਰਹੇ ਜਾ ਰਹੇ। ਅੱਛਾ ਜੀ। ਹਾਂ, ਭਗਵੰਤ ਮਾਨ ਨੂੰ ਵੋਟਾਂ ਪਾ ਰਹੇ। ਠੀਕ ਹੈ ਜੀ, ਅਤੇ ਆਹ ਤੁਹਾਡੀ ਦੁਕਾਨ ਆ ਜੀ? ਹਾਂਜੀ ਹਾਂ। ਦੁਕਾਨ 'ਤੇ ਫੋਟੋ ਤੁਸੀਂ ਗੋਲਡੀ ਦੀ ਲਾਈ ਹੈ ਜੀ? ਇਹ ਦੇਖੋ ਜੀ, ਇਹ ਜਿਹੜਾ ਸਾਡੇ ਕੋਈ ਵੀ ਲਾਜੇ, ਗੋਲਡੀ ਲਾਜੇ, ਕੋਈ ਮਰਜ਼ੀ ਆ ਕੇ ਲਾਜੇ, ਇਹ ਨਹੀਂ ਅਸੀਂ ਹਟਾ ਦਿੰਦੇ। ਭਗਵੰਤ ਮਾਨ ਕਹਿੰਦਾ ਜੀ? ਹਾਂ, ਚਾਹੇ ਭਗਵੰਤ ਮਾਨ ਲਾ ਦੇ, ਚਾਹੇ ਆਪਣੇ ਅਕਾਲੀ ਵਾਲੇ ਲਾ ਜਾਣ, ਚਾਹੇ ਮੰਜੀ ਵਾਲੇ ਲਾ ਜਾਣ, ਕੋਈ ਮਰਜ਼ੀ ਲਾ, ਸਾਡੇ ਤਾਂ ਲੱਗਦੇ ਰਹਿੰਦੇ ਜੀ, ਪੋਸਟਰ ਨੱਤੇ ਲੱਗਦੇ ਨੇ। ਅੱਛਾ ਅੰਕਲ ਜੀ, ਕੀ ਲੱਗਦਾ ਕਿਹੜੀਆਂ ਮੰਗਾਂ ਹੋਣੀਆਂ ਚਾਹੀਦੀਆਂ, ਪੰਜਾਬ ਵਿੱਚ ਕਿਹੜੀਆਂ ਮੰਗਾਂ ਨੂੰ ਲੈ ਕੇ ਕੰਮ ਕਰਨੇ ਚਾਹੀਦੇ? ਦੇਖੋ ਜੀ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਭ੍ਰਿਸ਼ਟਾਚਾਰ ਰੁਕਣਾ ਚਾਹੀਦਾ। ਅੱਛਾ, ਜਿਹੜੀ ਵਿੱਦਿਆ, ਵਿੱਦਿਆ ਮੁਫਤ ਹੋਣੀ ਚਾਹੀਦੀ ਆ, ਇਲਾਜ ਹੁਣ ਸਾਡੇ ਬੁੱਢਿਆਂ ਦੇ ਇੰਨੇ ਮਹਿੰਗੇ ਇਲਾਜ ਨੇ, ਇਲਾਜ ਤੋੜੇ ਵੀ ਅਸੀਂ ਬਹੁਤ ਔਖੇ ਹੁੰਦੇ ਹਾਂ, ਹੈਂ, ਇਲਾਜ ਹੀ ਸਾਡਾ ਮੁਫਤ ਹੋਣਾ ਚਾਹੀਦਾ। ਕੋਈ ਵੀ ਅਸੀਂ ਕੰਮ ਕਰਾਉਂਦੇ ਹਾਂ, ਕਿਸੇ ਜ਼ਮੀਨਾਂ ਨੂੰ ਉੱਧਰ ਉੱਧਰ ਦਿੰਦੇ ਹਾਂ, ਵੇਚਦੇ ਹਾਂ, ਹੈਂ ਜੀ, ਉਹ ਸਾਨੂੰ ਕੋਈ ਨਹੀਂ ਉੱਥੇ ਪਹੁੰਚਦਾ, ਬਗੈਰ ਪੈਸੇ ਦਿੱਤੇ ਕੋਈ ਸਾਡਾ ਕੰਮ ਨਹੀਂ ਕਰਦਾ। ਲੱਗਦਾ ਭਗਵੰਤ ਮਾਨ ਆਉਣ ਦੇ ਨਾਲ ਇਹ ਕੰਮ ਸੈੱਟ ਹੋ ਜਾਊਗਾ, ਸਾਰਾ ਭ੍ਰਿਸ਼ਟਾਚਾਰ ਖਤਮ ਹੋ ਗਿਆ ਜੀ? ਹਾਂਜੀ, ਤੀਜੀ ਪਾਰਟੀ ਇਹੀ ਰਹੀ ਆ, ਰਹੇਗੀ ਦੇਖਣ ਤੋਂ। ਅੱਜ ਉਮਰ ਨਾਂਗੀ, ਪਾਰਟੀਆਂ ਦੇਖਦੇ ਰਹਿ ਗਏ, ਦੇਖ ਲਓ ਜੀ ਕਿੰਨਾ ਮਾੜਾ ਹਾਲ ਕਰਤਾ ਸਰਕਾਰਾਂ ਨੇ। ਦੇਖੋ ਜੀ, ਇੰਨੇ 76 ਸਾਲ ਲੰਘ ਗਏ, ਕੋਈ ਕਿਸੇ ਨੇ ਕੁਛ ਨਹੀਂ ਕਰਿਆ, ਤੀਜੀ ਸੱਟ ਇਹ ਦੇਖਣੀ ਜ਼ਰੂਰੀ ਆ ਹੁਣ ਸਾਨੂੰ। ਕਿੰਨੀ ਉਮਰ ਅੰਕਲ ਜੀ ਆਪਣੀ? ਆਪਣੀ 65 ਸਾਲ ਦੀ। ਯਾਨੀ ਕਿ ਉਹੀ ਪਹਿਲਾਂ ਕਰਦੇ ਰਹਿ ਗਏ ਜੀ ਉੱਧਰ ਇਹਨਾਂ ਸਰਕਾਰਾਂ ਦੇ ਵਿੱਚ, ਹੁਣ ਅਸੀਂ ਰਹਿ ਗਏ, ਸਰ ਜ਼ਿੰਦਗੀ ਲੰਘ ਗਈ ਜੀ, ਅਗਲੀਆਂ ਪੀੜ੍ਹੀਆਂ ਵੀ ਇੱਦਾਂ ਲੰਘ ਜਾਣੀਆਂ। ਦੇਖੋ ਜੀ, ਆ ਛੱਡਣਾ ਕੋਈ ਵੀ ਆ ਜੇ, ਕੋਈ ਕਿਹੜਾ ਵੋਟਾਂ ਲੈ ਕੇ ਮੁੜ ਕੇ ਦੁਬਾਰੇ ਆਉਂਦਾ ਨਹੀਂ, ਉਦੋਂ ਪਹਿਲਾਂ ਅਕਾਲੀਆਂ ਦੇ ਆਏ ਨੇ, ਹੁਣ ਆ ਬਿਲਕੁਲ ਮਾਰੇ ਪੁੱਟ ਨੇ, ਜਮੀ ਦਿਖਾਈ ਨਹੀਂ ਸਾਨੂੰ ਵੀ ਆ ਵੀ ਕੀ ਕਰ ਵੀ ਹੈ, ਕਿਹੋ ਜਿਹੀ ਸ਼ਕਲ ਦੀ, ਕਿਹੋ ਜਿਹੀ ਨਾ। ਫਿਰ ਗੋਲਡੀ ਨੇ ਵਾਅਦੇ ਕਰੇ ਤੇ ਗੋਲਡੀ ਵੀ ਨਹੀਂ ਆਇਆ, ਇੱਦਾਂ ਜਮੀ ਨਹੀਂ ਬਿਲਕੁਲ ਆਇਆ ਹੈਗਾ। ਅਜੇ ਭਗਵੰਤ ਮਾਨ ਜੀ 80 ਲੱਖ ਰੁਪਇਆ ਦੇ ਗਿਆ ਸੀ, ਇਹ ਇਹਨੇ 2 ਕਮਰੇ ਬਣਾਏ ਸਕੂਲ ਦੇ, ਤਾਰਾਂ ਪਵਾਈਆਂ ਬਿਜਲੀ ਦੀਆਂ, ਕਈ ਕੰਮ ਕਰ ਗਏ ਜੀ, ਲਾਈਟਾਂ ਲੁਟਾਂ ਦਾ ਕੰਮ ਵੀ ਕਰਿਆ ਇਹਨੇ। ਹਾਂ ਅੰਕਲ, ਤੁਹਾਨੂੰ ਕੀ ਲੱਗਦਾ ਜੀ, ਕੀ ਕਹਿਣਾ ਹੈ ਜੀ? ਇਹ ਗੱਲਾਂ ਸਾਡੀਆਂ ਨੇ, ਬਸ ਭਗਵੰਤ ਮਾਨ ਕੰਨੀ ਵੋਟ ਪਾਵਾਂਗੇ ਜੀ। ਭਗਵੰਤ ਮਾਨ ਨੇ ਹੁਣ ਬਦਲਾਅ ਲੈ ਕੇ ਆ ਸਕਦਾ ਜੀ? ਹਾਂ, ਤੁਹਾਨੂੰ ਕੀ ਲੱਗਦਾ ਅੰਕਲ ਜੀ? ਹਾਂਜੀ ਹਾਂ, ਇਹ ਤਾਂ ਆਪ ਕਹਿੰਦੇ ਵੀ ਝਾੜੂ ਆ ਜੇ, ਜੇ ਮਾੜਾ ਮੋਟਾ ਕੁਝ ਕਰ ਦੂ ਵੀ ਬਦਲਾਅ ਭਾਲ ਦੇਣ, ਨਹੀਂ ਤਾਂ ਬੁਰਾ ਹਾਲ ਹੈ ਜੀ। ਹਾਂ, ਇਹਦਾ ਹੁਣ ਚੰਨੀ ਚੰਨੀ ਕਹਿੰਦਾ ਮੈਂ ਮਸਲੇ ਹੱਲ ਕੀਤੇ, ਚੰਨੀ ਨੇ ਨਹੀਂ ਕੋਈ ਮਸਲਾ, ਚੰਨੀ ਨੇ ਮਸਲਾ ਕੀ ਹੱਲ ਕਰਿਆ ਸੀ? ਉਦੇ ਇੱਥੇ ਰੈਲੀ ਕਰੀ ਤੀ, ਜਿਹੜੇ ਮੁੰਡੇ ਪੜ੍ਹੇ ਲਿਖੇ ਤੇ ਉਹ ਕਹਿੰਦੇ ਸਾਡੇ ਕਾਗਜ਼ ਪੱਤਰ ਦੇਖੋ ਜੀ, ਸਾਡੇ ਕਾਗਜ਼ ਪੱਤਰਾਂ 'ਚ ਕੋਈ ਗਲਤੀ ਹੋਵੇ ਸਾਨੂੰ ਜੋ ਮਰਜ਼ੀ ਕਰਿਓ, ਵੀ ਵਾਅਦੇ ਕਰੇ ਤੇ ਚੰਨੀ ਨੇ ਉਹ ਵਿਚਾਰੇ ਨੇ ਗੱਡੀਆਂ ਭਰੀਆਂ ਉੱਥੇ ਲੱਡਾ ਕੋਠੀ ਲਿਆ ਕੇ ਠੋਕ ਤੇ, 4 ਬੱਸਾਂ ਭਰੀਆਂ ਇਹਨਾਂ ਨੇ ਉੱਥੇ ਲਿਆ ਕੇ ਠੋਕ ਤੇ। ਫਿਰ ਇਹ ਤੁਸੀਂ ਦੇਖ ਲਓ ਵੀ ਅੱਜ ਜਿਹੜਾ ਕੋਈ ਪੜ੍ਹਿਆ ਲਿਖਿਆ ਫਿਰਦਾ, ਕਿਹੜੇ ਲੋਟ ਅਗਲਾ ਪੜ੍ਹਾਈ ਕਰਾਉਂਦਾ, ਇਹ ਤਾਂ ਤੁਸੀਂ ਮੰਨਦੇ ਹੋ ਕਿ ਨਾ ਗੱਲ? ਪੜ੍ਹੇ ਲਿਖੇ ਬੰਦੇ ਨੂੰ ਜੇ ਅਸੀਂ ਪੁੱਛਦੇ ਨੇ, ਉਹਨਾਂ ਨੂੰ ਸਵਾਲ ਨਹੀਂ ਕਰ ਦਿੰਦੇ, ਉਹੋ ਜਿਹੇ ਬੰਦੇ ਰੱਖੇ ਹੋਏ ਤੇ ਮੂਹਰੇ ਪਹਿਲੀ ਲੜਾਈ ਹੋ ਗਿਆ, ਬੰਦੇ ਨੇ ਸਾਡੇ ਲੈਵਲ ਨੂੰ ਕਿਸੇ ਨੂੰ ਸਵਾਲ ਨਹੀਂ ਕਰ ਦਿੱਤਾ, ਪਹਿਲੀ ਫੜਾਈ ਹੋ ਗਈ ਆ। ਤੋ ਮੁਸ਼ਕਲਾਂ ਜਿਹੜੀਆਂ ਆ ਇਹ ਧੂਰੀ ਹਲਕੇ ਦੀਆਂ ਲੋਕਾਂ ਦੀਆਂ ਬਹੁਤ ਵੱਡੀਆਂ ਮੁਸ਼ਕਲਾਂ, ਇੱਥੇ ਹੋਰ ਮੈਮ ਸਾਡੇ ਨਾਲ ਜੁੜੇ ਹੋਏ ਨੇ ਅੰਦਰ। ਸਤਿ ਸ਼੍ਰੀ ਅਕਾਲ ਸਰ, ਅਸੀਂ ਤਾਂ ਮੁਲਾਜ਼ਮ ਬੰਦੇ ਆ ਜੀ, ਅਸੀਂ ਕਿਸੇ ਬਾਰੇ ਕੁਛ ਕਹਿ ਹੀ ਨਹੀਂ। ਮੁਲਾਜ਼ਮ ਵੋਟਾਂ ਪਾਉਂਦੇ ਆ ਜੀ, ਤੁਸੀਂ ਵੋਟ ਨਹੀਂ ਪਾਉਂਦੇ ਜੀ? ਨਹੀਂ ਸਰ, ਸਾਡੀ ਉਰੇ ਵੋਟ ਨਹੀਂ ਹੈਗੀ ਜੀ। ਅਸੀਂ ਕਿਹੜਾ ਹਲਕਾ ਜੀ ਤੁਹਾਡਾ? ਸੰਗਰੂਰ ਤੋਂ ਜੀ। ਸੰਗਰੂਰ ਦੀ ਗੱਲ ਕਰ ਲੈਂਦੇ, ਭਗਵੰਤ ਮਾਨ ਸੰਗਰੂਰ ਦੇ ਵਿੱਚ ਰਹੇ ਪਹਿਲਾਂ, ਕਿਸ ਤਰ੍ਹਾਂ ਰਿਹਾ ਭਗਵੰਤ ਮਾਨ ਦਾ ਜੀ? ਵਧੀਆ ਜੀ, ਵਧੀਆ ਰਿਹਾ ਜੀ। ਇੱਥੇ ਫਿਰ ਧੂਰੀ ਦੇ ਲੋਕਾਂ ਨੂੰ ਕਿਹਨੂੰ ਮੌਕਾ ਦੇਣਾ ਚਾਹੀਦਾ, ਕੀ ਲੱਗਦਾ ਜੀ? ਇਹ ਤਾਂ ਜੀ ਮੈਂ ਇਹਦੇ ਬਾਰੇ ਅਸੀਂ ਕੁਛ ਦੇਖੋ ਜੀ, ਇਹ ਬਹੁਤ ਵੱਡੀ ਤਰਾਸਦੀ ਹੈ, ਜਦ ਤਾਂ ਹੀ ਲੋਕ ਜਿਹੜੇ ਲੁੱਟਦੇ ਆ ਰਹੇ ਸਰਕਾਰਾਂ ਜੀ, ਕਿ ਲੋਕ ਸਾਡੇ ਬੋਲਦੇ ਨਹੀਂ, ਪੰਗਾ ਹੀ ਨਹੀਂ ਪਤਾ ਹੁਣ ਤਾਂ ਆਪਾਂ ਨੂੰ ਪਤਾ ਹੀ ਨਹੀਂ ਸਾਡੀਆਂ ਮੰਗਾਂ ਕਿਹੜੀਆਂ ਜੀ। ਮੈਂ ਇੱਕ ਨੌਜਵਾਨ, ਮੈਨੂੰ ਪਤਾ, ਮੈਨੂੰ ਸਿੱਖਿਆ ਦੀ ਲੋੜ ਆ, ਸਹੂਲਤਾਂ ਦੀ ਲੋੜ ਆ, ਮੈਨੂੰ ਨੌਕਰੀ ਦੀ ਲੋੜ ਆ,
ਗਏ ਜੀ ਉਰੇ ਸਕੂਲ 'ਚ ਸਕੂਲ ਦਾ ਵਧੀਆ ਕਮਰੇ ਕੁਮਰੇ ਬਣਾ ਗਏ ਸੀ ਜੀ ਭਗਵੰਤ ਮਾਨ ਜੀ ਹਾਂਜੀ ਫਰਨੀਚਰ ਜੇ ਕੋਈ ਚੰਗਾ ਕੰਮ ਕਰਦਾ ਉਹਦੀ ਸਿਫਤਾਂ ਕਰੋ ਨਾ ਜੀ ਜੇ ਕੋਈ ਮਾੜਾ ਕਰਦਾ ਉਹਦੀ ਫਰਨੀਚਰ ਵਗੈਰਾ ਦੇ ਗਏ ਸੀ ਜੀ ਹਾਂਜੀ ਤਾਂ ਭਗਵੰਤ ਮਾਨ ਦੇ ਗੁਣ ਜਿਹੜੇ ਇੱਥੇ ਗਾਏ ਜਾ ਰਹੇ ਆ ਤਾਂ ਧੂਰੀ ਹਲਕੇ ਦੇ ਵਿੱਚ ਵੀ ਇੱਥੇ ਪਿੰਡ ਦੇ ਵਿੱਚ ਭਗਵੰਤ ਮਾਨ ਆਏ ਸੀਗੇ ਤਾਂ ਸਕੂਲ ਵੀ ਇਹਦੇ 'ਚ ਦੋ ਇਮਾਰਤਾਂ ਜਿਹੜੀਆਂ ਬਣਾ ਗਏ ਆ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਗਵੰਤ ਮਾਨ ਦੀ ਕਿਉਂ ਦਲਵੀਰ ਗੋਲਡੀ ਮੌਜੂਦਾ ਐਮ ਐਲ ਏ ਰਿਹਾ ਉਹਨੇ ਕੰਮ ਨੀ ਕਰਾਇਆ ਜੀ ਤਾਂ ਨੀ ਕਰਾਇਆ ਤਾਂ ਹਵਾ ਹੈ ਜੀ ਭਗਵੰਤ ਮਾਨ ਨੂੰ ਚਾਹੁੰਦੇ ਨੇ ਝਾੜੂ ਦੀ ਹਵਾ ਚ ਉੱਡ ਸਕਦਾ ਜੀ ਗੋਲਡੀ ਹੈ ਝਾੜੂ ਦੀ ਹਵਾ ਚ ਉੱਡ ਜੂ ਜੀ ਉੱਡ ਗਿਆ ਉੜੂ ਕੀ ਉੜ ਗਿਆ ਸੀਟ ਪੇ ਭਗਵੰਤ ਮਾਨ ਦੀ ਪੱਕੀ ਹੈ ਭਗਵੰਤ ਮਾਨ ਦੀ ਪੱਕੀ ਹੈ ਤਾਂ ਕਹਿ ਸਕਦੇ ਕਿ ਲੋਕ ਵੀ ਜਿਹੜੇ ਆ ਭਗਵੰਤ ਮਾਨ ਨੂੰ ਇੱਥੇ ਸਪੋਰਟ ਕਰ ਰਹੇ ਨੇ ਕਹਿੰਦੇ ਭਗਵੰਤ ਮਾਨ ਦੀ ਸੀਟ ਇੱਥੇ ਪੱਕੀ ਆ ਸਤਿ ਸ਼੍ਰੀ ਅਕਾਲ ਅੰਕਲ ਜੀ ਹਾਂਜੀ ਹਾਂਜੀ ਅੰਕਲ ਜੀ ਵੈਸੇ ਝਾੜੂ ਪਿੱਛੇ ਬੰਨਿਆ ਮੈਨੂੰ ਭੁਲੇਖਾ ਜਿਹਾ ਲੱਗਿਆ ਮੈਂ ਖਰੇ ਆਮ ਆਦਮੀ ਪਾਰਟੀ ਤੋਂ ਫੇਰਨਾ ਹੁਣ ਫੇਰਨਾ ਪਊ ਆਪਾਂ ਨੂੰ ਝਾੜੂ ਨਾਲੇ ਚੱਕ ਲਿਆ ਜੀ ਹਾਂ ਸੋ ਪੱਕੀ ਫੇਰ ਨਹੀਂ ਗੋਲਡੀ ਦਾ ਕਹਿੰਦਾ ਮੈਂ ਬੜੇ ਕੰਮ ਕਰਾਏ ਇੱਥੇ ਇਹ ਕੀਤਾ ਉਹ ਕੀਤਾ ਉਹ ਕੰਮ ਤਾਂ ਸਾਡੇ ਉਹਦਾ ਹੁਣ ਕਰਾਏ ਨੇ ਸਾਡੇ ਨੇ ਪੈਸੇ ਤਾਂ ਉਹਨੇ ਕੀ ਕਰਾਇਆ ਉਹਦਾ ਪੈਸਾ ਬਣਾਇਆ ਸਮਾਂ ਫੈਕਟਰੀ ਲੋਕਾਂ ਦਾ ਘੱਟ ਹੁੰਦਾ ਬਿਲਕੁਲ ਸਹੀ ਕਿ ਅੰਕਲ ਤੁਸੀਂ ਫੈਕਟਰੀ ਫੂਕਟਰੀ ਨਾਲ ਲਾ ਗਿਆ ਬਹੁਤ ਵੱਡੀਆਂ ਵੱਡੀਆਂ ਟਾਈਲਾਂ ਰੂਲਾਂ ਦੀਆਂ ਉਹ ਬਹੁਤ ਪੈਸਾ ਕਮਾ ਗਿਆ ਜੇ ਉਹ ਤਾਂ ਲਾ ਜੂ ਥੋੜ੍ਹਾ ਬਹੁਤਾ ਫਿਰ ਕੀ ਫਰਕ ਪੈਂਦਾ ਤੇ ਹੁਣ ਫਿਰ ਲੱਗਦਾ ਭਗਵੰਤ ਮਾਨ ਆ ਕੇ ਕੁਛ ਸੁਧਾਰ ਕਰ ਸਕਦਾ ਭਗਵੰਤ ਮਾਨ ਸੱਚਾ ਹੁੰਦਾ ਇਮਾਨਦਾਰ ਆਦਮੀ ਹੈ ਅੱਛਾ ਸੰਗਰੂਰ ਦੇ ਵਿੱਚ ਰਿਹਾ ਉਹ ਲੱਗ ਧੂਰੀ ਵਿੱਚ ਵੀ ਕਦੇ ਆਇਆ ਤੁਹਾਨੂੰ ਮਿਲਿਆ ਜਾਂ ਕੋਈ ਕੰਮ ਕਰਾਇਆ ਆਉਂਦਾ ਉਹ ਗੱਲ ਆਈ ਸੀ ਵੀ ਪਹਿਲਾਂ ਐਮ ਪੀ ਦੀ ਜੇ ਹੁਣ ਸਰਕਾਰ ਉਹਨਾਂ ਦੀ ਬਣਦੀ ਫਿਰ ਕੰਮ ਕਰਦੇ ਨੇ ਹੋ ਜਾਂਦੇ ਕਿਉਂ ਸਰਕਾਰ ਕਾਂਗਰਸ ਦੀ ਨਾ ਪਹਿਲਾਂ ਥੱਲੇ ਕਾਂਗਰਸ ਨਾਲ ਤੁਹਾਨੂੰ ਪਤਾ ਹੁਣ ਉਹ ਚੰਨੀ ਦੀ ਐਲਾਨ ਮੰਤਰੀ ਰਿਹਾ ਉਹਨੇ ਕੋਈ ਕੰਮ ਤਾਂ ਕੋਈ ਇਹਦਾ ਕੀਤਾ ਨੀਗਾ ਅੱਛਾ ਭਗਵੰਤ ਮਾਨ ਆਮ ਆਦਮੀ ਪਾਰਟੀ ਜਾਂ ਕੰਮ ਕਰ ਸਕਦਾ ਜਾਂ ਕਿਸੇ ਵੀ ਪਾਰਟੀ ਵਿੱਚ ਚੱਲ ਜਾਵੇ ਤਾਂ ਵੀ ਪੰਜਾਬ ਲਈ ਕੰਮ ਕਰ ਸਕਦਾ ਨਹੀਂ ਸੱਚਾ ਬੰਦਾ ਸੱਚਾ ਹੀ ਹੁੰਦਾ ਹੈ ਜਿਹੜਾ ਝੂਠਾ ਹੁੰਦਾ ਝੂਠਾ ਹੀ ਹੋਊਗਾ ਮੇਰੀ ਪਾਰਟੀ ਚੱਲ ਜਾਵੇ ਕੰਮ ਕਰੂ ਹਾਂ ਜਿਹੜਾ ਚੰਗਾ ਬੰਦਾ ਚੰਗੀ ਕੰਮ ਕਰਦਾ ਹੁੰਦਾ ਮਾੜਾ ਮਾੜੇ ਕਰੂ ਪਰ ਅੰਕਲ ਇਲਜ਼ਾਮ ਵੀ ਉਹਦੇ ਪਰ ਲੱਗੇ ਕਿ ਦਾਰੂ ਪੀਂਦਾ ਜੀ ਗੁਰਦਾਸ ਸਾਹਿਬ ਪੜ ਕੇ ਦਾਰੂ ਤਾਂ ਸਾਰੇ ਪੀਂਦੇ ਨੇ ਪੀਂਦਾ ਕੌਣ ਨਹੀਂ ਦਾਰੂ ਦੂਜਾ ਕੀ ਭਾਵੇਂ ਮਾਣਦੇ ਨੇ ਦੁੱਧ ਤੋਂ ਰਾੜਾ ਉਹਨਾਂ 'ਚ ਪੈਸੇ ਤਾਂ ਨਹੀਂ ਖਾਂਦਾ ਫਿਰ ਦਾਰੂ ਕਿਹੜੀ ਗੱਲ ਹੈ ਦਾਰੂ ਤਾਂ ਸਾਰੇ ਪੀਂਦੇ ਨੇ ਅਸੀਂ ਵੀ ਪੀਂਦੇ ਹਾਂ ਪਿੰਡਾਂ 'ਚ ਇਹ ਕੋਈ ਖਾਸ ਉਹ ਨਹੀਂ ਗਾ ਐਜੂਕੇਸ਼ਨ ਨਹੀਂ ਹੈਗਾ ਇਹ ਬਿਲਕੁਲ ਜੀ ਬਿਲਕੁਲ ਤਾਂ ਅੰਕਲ ਦਾ ਕਹਿਣਾ ਕਿ ਜਿਹੜੇ ਭਗਵੰਤ ਮਾਨ ਧੂਰੀ ਹਲਕੇ ਦੇ ਵਿੱਚ ਵੀ ਆਉਂਦੇ ਲੋਕਾਂ ਨੂੰ ਮਿਲਦੇ ਜੁਲਦੇ ਵੀ ਰਹੇ ਸਤਿ ਸ਼੍ਰੀ ਅਕਾਲ ਅੰਕਲ ਜੀ ਇੱਧਰ ਕਰ ਲਓ ਮੈਂ ਕੋਈ ਨਹੀਂ ਅੰਕਲ ਜੀ ਕੋਈ ਗੱਲ ਨਹੀਂ ਆਪਾਂ ਅੱਗੇ ਗੱਲਬਾਤ ਕਰ ਲੈਂਦੇ ਹਾਂ ਨੌਜਵਾਨ ਵੀਰ ਇੱਥੇ ਖੜੇ ਹੋਏ ਨੇ ਕੀ ਹਾਲ ਆ ਬਾਈ ਜੀ ਵਧੀਆ ਵੀਰ ਜੀ ਬਾਈ ਕੀ ਲੱਗਦਾ ਇਸ ਵਾਰ ਕਿਹੜਾ ਇੱਥੇ ਤੁਹਾਡੇ ਲੀਡਰ ਜਿੱਤ ਸਕਦਾ ਦਲਵੀਰ ਗੋਲਡੀ ਭਗਵੰਤ ਮਾਨ ਦਾ ਕੰਪੀਟੀਸ਼ਨ ਆ ਜੀ ਭਗਵੰਤ ਮਾਨ ਦੀ ਜ਼ਿਆਦੀ ਹਵਾ ਆ ਜੀ ਭਗਵੰਤ ਮਾਨ ਦੀ ਹਵਾ ਕਹਤੇ ਆ ਜੀ ਬਸ ਲੋਕ ਐਂ ਚਾਹੁੰਦੇ ਨੇ ਵੀ ਪਾਰਟੀ ਚੇਂਜ ਕਰਕੇ ਦੇਖੀਏ ਜੀ ਆਪਾਂ ਜੀ ਔਰ ਇਹ ਤਾਂ ਹੁਣ ਦੂਜੀਆਂ ਪਾਰਟੀਆਂ ਦਾ ਹੁਣ ਹਰ ਵਾਰੀ ਦੇਖਦੇ ਹੀ ਵੀਰ ਨੇ ਕੰਮ ਨਹੀਂ ਕਰਾਏ ਹਾਂਜੀ ਗੋਲਡੀ ਨੇ ਕੰਮ ਨਹੀਂ ਕਰਾਏ ਗੋਲਡੀ ਵੀ ਕੰਮ ਕਰਕੇ ਗਏ ਨੇ ਵਧੀਆ ਲੋਕੀ ਯਾਰ ਕੀ ਬਦਲਾਵ ਚਾਹੁੰਦੇ ਨੇ ਯਾਰ ਕੀ ਉਹਦੇ ਬਸ ਬਦਲਾਵ ਚਾਹੁੰਦੇ ਔਰ ਬਦਲਾਵ ਚਾਹੁੰਦੇ ਨੇ ਲੋਕੀ ਕਹਿੰਦੇ ਨੇ ਬਦਲ ਜਾਵੇ ਨਵੀਂ ਪਾਰਟੀ ਚੇਂਜ ਕਰ ਦਿੰਦੇ ਦਲਵੀਰ ਆਮ ਆਦਮੀ ਪਾਰਟੀ ਚਲ ਗਿਆ ਫਿਰ ਉਹਨੂੰ ਵੋਟ ਪਾ ਦੂੰਗੇ ਫਿਰ ਉਹਨੂੰ ਪਾ ਦੇਣ ਬਸ ਸਹੀ ਹੈ ਕੀ ਹਾਲ ਹੈ ਬਾਈ ਓਕੇ ਵੀਰੇ ਓਕੇ ਬਾਈ ਤੁਹਾਨੂੰ ਕੀ ਲੱਗਦਾ ਨੌਜਵਾਨ ਹੋ ਤੁਸੀਂ ਕੀ ਲੱਗਦਾ ਕਿੱਧਰ ਦੀ ਹਵਾ ਚੱਲ ਰਹੀ ਹੈ ਜੀ ਵੀਰੇ ਹਵਾ ਤਾਂ ਦੋਨੇ ਪਾਸੇ ਹੀ ਹੈ ਬਹੁਤ ਹੈ ਕਾਂਗਰਸ ਦੀ ਵੀ ਹੈ ਝਾੜੂ ਦੀ ਵੀ ਆ ਤੁਸੀਂ ਕਿਹਨੂੰ ਪਸੰਦ ਕਰਦੇ ਹੋ ਬਸ ਮੇਰੇ ਕਿਸ ਓਕੇ ਜਮਾ ਪਰ ਠੀਕ ਹੈ ਬਾਈ ਜੀ ਕੀ ਬਾਈ ਤੁਹਾਨੂੰ ਕੀ ਲੱਗਦਾ ਜੀ ਜਿੱਤੂਗਾ ਝਾੜੂ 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 ਕਿਉਂ ਜਿੱਤੂਗੇ ਇਹ ਸਪੋਰਟ ਵੱਧਦਾ ਯਾਰ ਉੱਧਰ ਵੱਧਦਾ ਬਾਈ ਇੱਦਾਂ ਦਾ ਨਹੀਂ ਹੈਗਾ ਦੇਖੋ ਹੁਣ ਹਵਾ ਜੀ ਝਾੜੂ ਦੀ ਜਲਦੀ ਲੋਕ ਮਗਰ ਅਲੱਗ ਅਲੱਗ ਵੋਟਾਂ ਪਾਈ ਜਾਂਦੇ ਨਾ ਯਾਰ ਵੱਧਦਾ ਕੀ ਝਾੜੂ ਦੀ ਸਪੋਰਟ ਵੱਧਦਾ ਮਤਲਬ ਦਿਲੋਂ ਤੁਸੀਂ ਤੁਰੇ ਹਾਂ ਜੀ ਹਾਂ ਹਾਂ ਝਾੜੂ ਕਣੇ ਬਹੁਤ ਬਹੁਤ ਧੰਨਵਾਦ ਜੀ ਕੀ ਹਾਲ ਹੈ ਬਾਈ ਜੀ ਮੇਰੇ ਮੈਂ ਨਹੀਂ ਦਿੰਦੇ ਇੰਟਰਵਿਊ ਚਲੋ ਕੋਈ ਗੱਲ ਨਹੀਂ ਵੀਰ ਕੀ ਹਾਲ ਹੈ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ ਕੀ ਲੱਗਦਾ ਬਾਈ ਤੁਹਾਨੂੰ ਦੇਖੋ ਕੀ ਹਾਲਾਤ ਆ ਕਿੰਨੇ ਸਾਲ ਵੀਰ ਜੀ ਇਹੀ ਕਹਿਣੇ ਆ ਵੀ ਭੋਲੇ ਨਾਥ ਸਭ ਦਾ ਭਲਾ ਹੀ ਕਰੇ ਮਿੱਤਰੋ ਤੁਸੀਂ ਸਰਕਾਰ ਕੀ ਦੀ ਬਣਾਉਣੀ ਮੈਨੂੰ ਇਹ ਦੱਸੋ ਜੀ ਆਪਾਂ ਕਹਿੰਦੇ ਦੇਸ਼ ਦੀ ਖੁਸ਼ਹਾਲੀ ਆਉਣੀ ਚਾਹੀਦੀ ਆ ਕੌਣ ਲੈ ਕੇ ਆ ਸਕਦਾ ਜੀ ਲੈ ਕੇ ਤਾਂ ਹੁਣ ਕੈਪਟਨ ਵੀ ਨੂੰ ਪਹਿਲਾਂ ਹੋਈ ਸੀ ਗੱਲ ਪਟਿਆਲੇ ਦੇ ਵਿੱਚ ਦੁੱਧ ਚੱਲਿਆ ਪਾਣੀ ਦੀ ਜਗ੍ਹਾ ਦੁੱਧ ਚੱਲਿਆ ਉੱਥੇ ਬਹੁਤ ਸੇਵਾ ਕਰੀ ਕੈਪਟਨ ਵਧੀਆ ਬੰਦਾ ਸੀ ਹਾਂ ਵਧੀਆ ਸਾਡੇ ਪਤਾ ਤੁਸੀਂ ਕੈਪਟਨ ਨਾਲ ਵੋਟ ਪਾਉਂਗੇ ਹਾਂ ਅਸੀਂ ਉਹਦੇ ਦਲ ਨੂੰ ਤਾਂ ਲੋਕ ਜਿਹੜੇ ਆ ਉਹ ਸਪੋਰਟ ਵੀ ਕਰਦੇ ਨੇ ਇੱਧਰ ਖੋਰ ਅੰਕਲ ਜੀ ਆ ਗਏ ਨੇ ਸਤਿ ਸ਼੍ਰੀ ਅਕਾਲ ਅੰਕਲ ਜੀ ਸਤਿ ਸ਼੍ਰੀ ਅਕਾਲ ਜੀ ਹਾਲ ਠੀਕ ਠਾਕ ਹੋ ਜੀ ਕੀ ਲੱਗਦਾ ਇਸ ਵਾਰ ਕਿਹਦੀ ਸਰਕਾਰ ਪੰਜਾਬ 'ਚ ਬਣ ਸਕਦੀ ਹੈ ਕੁਛ ਨਹੀਂ ਕਹਿ ਸਕਦੇ ਭਰਾਵਾ ਹਜੇ ਕੁਛ ਤਾਂ ਕਹਿ ਦਿਓ ਜੀ ਇੱਦਾਂ ਨਾ ਕਰੋ ਕੁਛ ਤਾਂ ਕਹਿ ਦਿਓ ਝਾੜੂ ਦੀ ਆਸ ਝਾੜੂ ਦੀ ਮਤਲਬ ਉੱਧਰ ਨੂੰ ਥੋੜ੍ਹਾ ਜਿਹਾ ਪੱਲਾ ਭਾਰੀ ਹੈ ਝਾੜੂ ਵਾਲਾ ਪੱਲਾ ਭਾਰੀ ਝਾੜੂ ਝਾੜੂ ਹਲਕਾ ਹੁੰਦਾ ਵੇ ਭਾਰਾ ਕਿੱਦਾਂ ਹੋ ਗਿਆ ਸਮਝ ਨਹੀਂ ਲੱਗਦੀ ਕਾਹਨੂੰ ਹੁੰਦਾ ਦੇਖੋ
ਸੋ ਅੱਗੇ ਵੀ ਆਪਾਂ ਜਾਂਦੇ ਹਾਂ ਉੱਧਰ ਮਾਤਾ ਬੈਠੀ ਹੋਈ ਆ ਮਾਤਾ ਨਾਲ ਆਪਾਂ ਗੱਲਬਾਤ ਕਰਕੇ ਦੇਖਦੇ ਹਾਂ ਮਾਤਾ ਜੀ ਸਾਨੂੰ ਕੀ ਕਹਿੰਦੇ ਆ ਇੱਥੇ ਦੇ ਸਿਆਸਤ ਬਾਰੇ ਪੰਜਾਬ ਦੀ ਸਿਆਸਤ ਬਾਰੇ ਕਿਉਂਕਿ ਮਾਤਾਵਾਂ ਜਿਹੜੀਆਂ ਬਜ਼ੁਰਗਾਂ ਆ ਉਹਨਾਂ ਨੂੰ ਅਕਸਰ ਹਸਪਤਾਲਾਂ 'ਚ ਇਲਾਜ ਜਾਣਾ ਪੈਂਦਾ ਧੱਕੇ ਵੀ ਖਾਣੇ ਪੈਂਦੇ ਆ ਮਾਤਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਮਾਤਾ ਜੀ ਕੀ ਲੱਗਦਾ ਲੰਬਾ ਤਜਰਬਾ ਕਾਫੀ ਵਾਰ ਵੋਟਾਂ ਪਾਈਆਂ ਸਰਕਾਰਾਂ ਆਉਣੀਆਂ ਲਾਰੇ ਲਾਉਂਦੀਆਂ ਬਜ਼ੁਰਗ ਸਾਡੇ ਹਸਪਤਾਲਾਂ 'ਚ ਰੁਲਦੇ ਰਹਿੰਦੇ ਬੱਸ ਅੱਡਿਆਂ 'ਤੇ ਆ ਬੱਸ ਅੱਡੇ ਵੀ ਦੇਖ ਲਓ ਕਿੱਦਾਂ ਦੇ ਹਾਲਾਤ ਆ ਜੀ ਕੀ ਲੱਗਦਾ ਕਿਹੜੀ ਸਰਕਾਰ ਆਉਣੀ ਚਾਹੀਦੀ ਮੇਰੀ ਤਾਂ ਪਿਲਸਣ ਨਹੀਂ ਲੱਗੀ ਹੁਣ ਥਾਈ ਬਥੇਰੇ ਫਾਰਮ ਭਰਦੇ ਮੈਂ ਉਹ ਤਾਂ ਬਾਬਾ ਬੁੱਢਾ ਜਿਹੜਾ ਪ੍ਰਕਾਸ਼ ਸਿੰਘ ਬਾਦਲ ਉਹ ਤਾਂ ਕਹਿ ਰਹੇ ਆ ਜੀ ਆਪਾਂ ਪਹਿਲਾਂ ਪੈਨਸ਼ਨ ਦਿੱਤੀ ਹੁਣ 3100 ਰੁਪਏ ਦਿਆ ਕਰਾਂਗੇ ਹੋਰ ਮੇਰੀ ਤਾਂ ਪਿਲਸਣ ਨਹੀਂ ਲੱਗੀ ਹੈਗੀ ਹੁਣ ਥਾਈ ਵਿਧਵਾ ਹੋਈ ਨੂੰ ਵੀ 21ਵਾਂ ਸਾਲ ਲੱਗ ਗਿਆ ਕਿੰਨੀ ਉਮਰ ਹੋ ਗਈ ਮਾਤਾ ਜੀ 60 ਸਾਲ ਦੀ ਹੋ ਗਈ ਕਿਵੇਂ ਕਿਸੇ ਲੀਡਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਮੈਂ ਤਾਂ ਕਦੇ ਜਾ ਨਹੀਂ ਸਕਦੀ ਗੋਡੇ ਵਾਲੇ ਦੁਖਦੇ ਨੇ ਅੱਛਾ ਨਹੀਂ ਪਿੰਡ ਦੇ ਸਰਪੰਚ ਤੱਕ ਜਾਂ ਲੰਬੜਦਾਰ ਤੱਕ ਤੇ ਗੱਲਬਾਤ ਕੀਤੀ ਸਰਪੰਚ ਵੀ ਇਹੋ ਜੀ ਹੈ ਸਾਨੂੰ ਉਹ ਨਹੀਂ ਕਰਦਾ ਸੋਚਦਾ ਜਾਂ ਨਹੀਂ ਹੈਗਾ ਅਸੀਂ ਜਾਂਦੇ ਨਹੀਂ ਹੈਗੇ ਇਹਦੇ ਇਸ ਵਾਰ ਮਾਤਾ ਜੀ ਕਿਹੜੀ ਪਾਰਟੀ ਆਣੀ ਚਾਹੀਦੀ ਕੀ ਲੱਗਦਾ ਵਧੀਆ ਪਾਰਟੀ ਆਵੇ ਭਾਈ ਜਿਹੜੇ ਹੁਣ ਕੰਮ ਵਧੀਆ ਕਰੇ ਜਿਹੜੀ ਵਧੀਆ ਲੱਗਦੀ ਹੈ ਮੋਦੀ ਨੇ ਤਾਂ ਦੁਨੀਆ ਦੀ ਬੱਸ ਕਰਾਤੀ ਹਾਂ ਦੱਸ ਚਾਹੀ ਜੀ ਗੱਲ ਹੋਈ ਜੀ ਕਹਿਣੀ ਆ ਹਾਂ ਮੋਦੀ ਦਾ ਕਹਿੰਦਾ ਪੰਜਾਬ ਨਵਾਂ ਪੰਜਾਬ ਮੋਦੀ ਦੇ ਨਾਲ ਮੋਦੀ ਨੇ ਤਾਂ ਦੁਨੀਆ ਜੈਖਣੇ ਦੀ ਘਰ ਘਰ ਲੜਾਈ ਪਾਤੀ ਮੋਦੀ ਨੇ ਤਾਂ ਲੋਟਬੰਦੀ ਕਰਕੇ ਬੁੜੀਆਂ ਭਾਈ ਹੁਣ ਸੌ ਸੌ ਆਪਦਾ ਪਰਦਾ ਰੱਖਦੀਆਂ ਨੇ ਗੱਲਬਾਤ ਕਰਦੇ ਆ ਤਾਂ ਕਹਿ ਸਕਦੇ ਕਿ ਜਿਹੜੇ ਧੂਰੀ ਦੇ ਹਾਲਾਤ ਨੇ ਉਹ ਕਾਫੀ ਜ਼ਿਆਦਾ ਮਾੜੇ ਨੇ ਮੌਜੂਦਾ MLA ਜਿਹੜੇ ਆ ਇੱਥੇ ਦਲਵੀਰ ਗੋਲਡੀ ਜਿਹੜੇ ਆ ਉਹ ਰਹਿ ਚੁੱਕੇ ਨੇ ਤਾਂ ਹੁਣ ਇਸ ਟਾਈਮ ਜਿਹੜੇ ਭਗਵੰਤ ਮਾਨ ਦੀ ਹਵਾ ਜਿਹੜੀ ਇੱਥੇ ਜ਼ਿਆਦਾ ਚੱਲ ਰਹੀ ਹੈ ਕਹਿੰਦੇ ਦਲਵੀਰ ਗੋਲਡੀ MLA ਪਰ ਕੰਮ ਇੱਥੇ ਭਗਵੰਤ ਮਾਨ ਜਿਹੜਾ ਆ ਉਹ ਕਰਵਾ ਕੇ ਗਿਆ ਆ ਤਾਂ ਇੱਧਰ ਬੈਂਕ ਆਪਾਂ ਬੈਂਕ ਵੱਲ ਥੋੜ੍ਹਾ ਜਿਹਾ ਜਾ ਕੇ ਆਉਣੇ ਇੱਧਰ ਵੀਰ ਖੜ੍ਹੇ ਹੋਏ ਨੇ ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ ਕਿ ਕੀ ਸੋਚਣਾ ਇੱਥੇ ਪੜ੍ਹੇ ਲਿਖੇ ਲੋਕਾਂ ਦਾ ਵੀ ਕੀ ਸੋਚਣਾ ਕਿਉਂਕਿ ਪੰਜਾਬ ਦੇ ਜਿਹੜੇ ਹਾਲਾਤ ਆ ਉਹ ਦਿਨ ਪਰ ਵੱਧ ਤੋਂ ਬਦਤਰ ਜਿਹੜੇ ਆ ਹੋਈ ਜਾਂਦੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਨੂੰ ਲੈ ਕੇ ਕਾਫੀ ਲੋਕ ਜਿਹੜੇ ਨਿਰਾਸ਼ ਨੇ ਪੰਜਾਬ ਵਿੱਚ ਨਸ਼ੇ ਨੂੰ ਲੈ ਕੇ ਜਿਹੜੇ ਆ ਉਹ ਕਾਫੀ ਲੋਕ ਨਾਰਾਜ਼ ਨੇ ਤਾਂ ਆਪਾਂ ਬੈਂਕ ਦੇ ਵਿੱਚ ਪਹੁੰਚ ਚੁੱਕੇ ਹਾਂ ਆਪਾਂ ਗੱਲਬਾਤ ਇੱਥੇ ਦੇ ਲੋਕਾਂ ਨਾਲ ਵੀ ਆਪਾਂ ਕਰਾਂਗੇ ਇੱਥੇ ਦੇ ਲੋਕ ਜਿਹੜੇ ਆ ਉਹ ਕੀ ਸੋਚਦੇ ਨੇ ਪੰਜਾਬ ਦੀ ਸਿਆਸਤ ਨੂੰ ਲੈ ਕੇ ਪਿੰਡ ਬੇਨੜਾ ਆ ਤਾਂ ਇੱਥੇ ਆਪਾਂ ਪਹੁੰਚੇ ਹੋਏ ਹਾਂ ਤਾਂ ਇੱਥੇ ਹੋਰ ਬਜ਼ੁਰਗ ਅੰਕਲ ਜੁੜੇ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ ਕੀ ਹਾਲ ਅੰਕਲ ਜੀ ਚੜ੍ਹਦੀ ਕਲਾ ਜੀ ਚੜ੍ਹਦੀ ਕਲਾ ਅੰਕਲ ਜੀ ਕੀ ਲੱਗਦਾ ਜੀ ਪੰਜਾਬ ਦੀ ਸਿਆਸਤ ਦਿਨ ਪਰ ਦਿਨ ਗਰਮਾਈ ਜਾ ਰਹੀ ਹੈ ਜੀ ਉਹ ਕਹਿੰਦਾ ਮੈਂ ਚੱਕ ਦੂੰ ਉਹ ਕਹਿੰਦਾ ਮੈਂ ਥੱਲ ਦੂੰ ਰੱਖ ਦੂੰ ਇੱਦਾਂ ਹੋ ਰਿਹਾ ਤੁਹਾਨੂੰ ਕੀ ਲੱਗਦਾ ਕੌਣ ਚੱਕ ਦੂੰ ਕੌਣ ਰੱਖ ਦੂੰ ਜੀ ਤਾਂ ਕੀ ਪਤਾ ਰੱਬ ਨੂੰ ਪਤਾ ਜੀ ਰੱਬ ਨੂੰ ਪਤਾ ਆਪਾਂ ਨਹੀਂ ਅੰਕਲ ਵੋਟ ਤਾਂ ਤੁਸੀਂ ਬਣੀ ਹੈ ਜੀ ਰੱਬ ਦੀ ਤਾਂ ਵੋਟ ਹੀ ਨਹੀਂ ਬਣੀ ਜੀ ਉਹ ਤਾਂ ਠੀਕ ਹੈ ਜੀ ਹਾਂਜੀ ਵੋਟ ਪਾ ਦਊਂ ਨਹੀਂ ਕੀ ਲੱਗਦਾ ਕੌਣ ਜਿੱਤ ਸਕਦਾ ਜੀ ਝਾੜੂ ਨੂੰ ਲੋਕ ਜਿਹੜੇ ਆ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ ਕਿਉਂਕਿ ਭਗਵੰਤ ਮਾਨ ਕਰਕੇ ਵੀ ਇੱਕ ਵੱਡਾ ਜਿਹੜਾ ਝਾੜੂ ਨੂੰ ਜਿਹੜਾ ਫਾਇਦਾ ਹੋਣ ਜਾ ਰਿਹਾ ਤਾਂ ਇਹ ਵੀ ਹੁਣ ਹੋਊਗਾ ਕਿ ਜਿਹੜੇ ਝਾੜੂ ਜਿੱਤਣ ਦੇ ਬਾਅਦ ਜਿਹੜਾ ਆ ਭਗਵੰਤ ਮਾਨ ਲੋਕਾਂ ਦਿਲਾਂ ਵਿੱਚ ਥਾਂ ਬਣਾਊਗਾ ਜਾਂ ਨਹੀਂ ਬਣਾਊਗਾ ਪਰ ਜਿਸ ਹਿਸਾਬ ਨਾਲ ਉਹ ਪੰਜਾਬ ਦੇ ਜੇ ਅਧਿਕਾਰਾਂ ਦੀ ਗੱਲ ਕਰੂਗਾ ਤਾਂ ਆਮ ਆਦਮੀ ਪਾਰਟੀ ਉਸਨੂੰ ਕਿੰਨਾ ਕੁ ਜਿਹੜਾ ਮਾਣ ਸਨਮਾਨ ਜਿਹੜਾ ਆ ਉਹ ਭਗਵੰਤ ਮਾਨ ਨੂੰ ਦਊਗੀ ਇਹ ਵੀ ਦੇਖਣ ਵਾਲਾ ਸਤਿ ਸ਼੍ਰੀ ਅਕਾਲ ਅੰਕਲ ਜੀ ਸਤਿ ਸ਼੍ਰੀ ਅਕਾਲ ਵੀਰੇ ਸਤਿ ਸ਼੍ਰੀ ਅਕਾਲ ਵੀਰੇ ਤਾਂ ਸਤਿ ਸ਼੍ਰੀ ਅਕਾਲ ਹੀ ਰੱਖ ਲੈ ਕੀ ਹਾਲ ਆ ਵੀਰ ਠੀਕ ਹੈ ਇਹ ਵੀਰ ਹੁਣਾਂ ਦਾ ਆਪਾਂ ਹਾਲ ਚਾਲ ਪੁੱਛਣ ਆਏ ਸੀ ਵੀਰ ਕਹਿੰਦੇ ਠੀਕ ਠਾਕ ਨੇ ਸੋ ਬਹੁਤ ਬਹੁਤ ਬਾਈ ਧੰਨਵਾਦ ਤੁਹਾਡਾ ਤਾਂ ਅਸੀਂ ਇਸ ਟਾਈਮ ਧੂਰੀ ਦੇ ਵਿੱਚ ਖੜ੍ਹੇ ਹੋਏ ਸੀਗੇ ਧੂਰੀ ਦੇ ਲੋਕਾਂ ਨੂੰ ਮਿਲੇ ਸ਼ਹਿਰ ਵਿੱਚ ਵੀ ਘੁੰਮੇ ਆਪਾਂ ਪਿੰਡ ਦੇ ਵਿੱਚ ਵੀ ਘੁੰਮੇ ਲੋਕਾਂ ਦੇ ਜਿਹੜੇ ਆ ਵਿਊ ਜਾਣੇ ਕਿ ਲੋਕ ਜਿਹੜੇ ਕਿਸ ਪਾਰਟੀ ਨੂੰ ਸਪੋਰਟ ਕਰ ਰਹੇ ਤਾਂ ਤੁਸੀਂ ਵੀ ਵੀਡੀਓ ਦੇਖ ਕੇ ਲੈਣੀ ਆ 70% ਜਿਹੜੇ ਲੋਕ ਆ ਉਹ ਆਮ ਆਦਮੀ ਪਾਰਟੀ ਵੱਲੋਂ ਚੁਕਾਇਆ ਕਿਤੇ ਨਾ ਕਿਤੇ ਰੋਸਾ ਜਿਹੜਾ ਦਲਵੀਰ ਗੋਲਡੀ ਦੇ ਨਾਲ ਹੈਗਾ ਤਾਂ ਹੁਣ 20 ਤਰੀਕ ਨੂੰ ਲੋਕ ਕੀ ਫੈਸਲਾ ਲੈਂਦੇ ਨੇ ਉਹ ਰਿਜ਼ਲਟ ਜਿਹੜਾ ਆ 10 ਤਰੀਕ ਨੂੰ ਜਦੋਂ ਵੋਟਾਂ ਦੀ ਪੇਟੀ ਖੁੱਲਣੀ ਆ ਤਾਂ ਤੁਹਾਡੇ ਸਾਹਮਣੇ ਆ ਹੀ ਜਾਣਾ ਹੈ ਸੋ ਕੈਮਰਾਮੈਨ ਦਲਜੀਤ ਦੇ ਨਾਲ ਅਮਨਦੀਪ ਸਿੰਘ ਗੜੀ ਸਿੱਖ ਚੈਨਲ UK